अज़बिल्लाहिमिनश्शैतानिर्रजीम बिस्मिल्लाहिर्रहमानिर्रहीम रब्बी इश्राहली सदरी वयस्सिरली अम्री वाहलुल उक़दतम मिन लिसानी यफ़क़हू क़ौली। तमाम दुरूद व सलाम मोहम्मद व आले मोहम्मद सल्लल्लाहु अलैहि व आलिहि वसल्लम पर। अस्सलामु अलैकुम। आप देख रहे हैं प्रोग्राम अपने इसी की शमा और मैं हूँ असद जाफरी। नाजरीन, आज हमारे साथ एक ऐसी शख्सियत मौजूद है जिन्होंने अपने इसी की शमा जलाई। मंडी बहाउद्दीन में पैदा हुए, इब्तदाई तालीम मंडी बहाउद्दीन में हासिल की, बहुत मेहनत की, उसके बाद जो है वो यूरोप चले गए और यूरोप में गुज़िश्ता जो है दो दहाइयों से वहाँ पर मेहनत कर रहे हैं और फिर अपने मंडी बहाउद्दीन अपने गांव की याद आई और वहाँ पर फलाही काम शुरू किए। सियासत से भी वाबस्ता हैं, सियासी और समाजी शख्सियत हैं। आपका जो है वो उनसे तारुफ करवाते हैं, उनसे जो है आज हम मज़े मज़े की बातें करेंगे, उनसे जो है उनकी इब्तदाई ज़िंदगी के हवाले से बात करेंगे, उनकी बचपन की यादें उनके साथ शेयर करेंगे, उनकी जो स्ट्रगल है और आज अल्लाह ने उनको ये इज़्ज़त और ये मकाम दिया है इस हवाले से भी उनसे बात करेंगे ताकि आपके अंदर एक मोटिवेशन आ सके। तो आपसे जो है उनका तारुफ करवाते हैं। पाक मंडी बहाउद्दीन की मारूफ सियासी और समाजी शख्सियत मुमताज़ अहमद तारड़। अस्सलाम वालेकुम तारड़ साहब। जी वालेकुम अस्सलाम असद भाई, क्या हाल है? ठीक है अल्हम्दुलिल्लाह। मुमताज़ भी आज का प्रोग्राम जो है उर्दू च नहीं बल्कि असं पंजाबी च करेंगे ताकि अपनी माँ बोली जी है उनके पूरा प्रोग्राम किया जाए। तो ये दसो कि वधिया हो, तुसी ठीक ठाक हो, तबीयत तुहाडी ठीक है? जी अल्हम्दुलिल्लाह बिल्कुल ठीक ठाक, तुसी सुनाओ ठीक हो? जी अल्हम्दुलिल्लाह, अल्हम्दुलिल्लाह मालिक दा बड़ा ही एहसान है, बड़ा ही करम है। तो ये दसो कि चूंकि असी नाजरीन अज क्या कि असी प्रोग्राम जड़ा है वो एक मोटिवेशनल स्टोरी है कि तुहाडी एक स्ट्रगल, तुहाडी एक मेहनत, अल्लाह की जात ने तुहानू एक इज्जत और एक मकाम दिता कि मंडी बहाउद्दीन की एक मारूफ सियासी और समाजी शख्सियत है जी, लेकिन अज इस मकाम ते पहुँचने वास्ते तुहाडी बहुत ज़्यादा मेहनत शामिल हैगी, इन्नी स्ट्रगल हैगी। असीं चाहते हैं कि तमाम लोग जो साडा प्रोग्राम वेख रहे हैं वो जिंदगी अगर कामयाब होना चाहते हैं तो शॉर्टकट का इस्तेमाल ना करन बल्कि वो मेहनत करन, और मेहनत वो किस तरह जी वो करे वो तुहाडे कोलों असीं पुछने हैगे। सब तो पहले जिहड़ा है सानूं दसो कि अपनी पूरे अपने हवाले नाल दसो कि कित्थे पैदा होए, तुसी केड़ा गांव है तुहाडा, ते इब्तदाई तालीम जिहड़ी ओह तुसी कित्थों हासिल कीती ते कित्थों तक हासिल कीती? जी बिस्मिल्लाहिर्रहमानिर्रहीम। असद साहब, मैं प्राइमरी तालीम अपना लैदर कलां तो जी हासिल कीती, उस तो बाद मिडल पैलट स्कूल फालिया उत्थे मैट्रिक तक मैंने तलीम हासिल की। मैट्रिक विच मैट्रिक तो बाद मैं फौरन ही यूरोप इटली पहुंचा, इटली तो बाद फिर फ्रांस तकरीबन 97। नाल तुहानू सवाल भी करी जावां ताकि जिहड़ा आपां गल जिहड़ी है उह 5-7 मिंट च नहीं मुकाउणी बल्कि असीं 45 मिंट जिहड़े आ असीं लै के चलना। इह दसो कि इह लैदर कलां जिहड़ा है इह मलकवाल या मंडी बहाउद्दीन तो किन्ने फासले ते वाक्या है सर? जी मंडी बहाउद्दीन तो 14 किलोमीटर है। मंडी बहाउद्दीन शहर तो 14 किलोमीटर है? मंडी बहाउद्दीन तो 14 किलोमीटर है फालिया रोड ते। सही, फालिया रोड दे उते। ते ये दसो जरा बचपन दी अपनी कोई गल्लां दसो कि मतलब पिंड दे विच तुसी किहो जिहा मतलब शरारती बच्चे सो, बड़े दीनदार बच्चे सो, और उस तो अलावा बिल्कुल जरा सादा और शरीफ बच्चे सो, की जरा बचपन दी गल्लां थोड़ी शेयर करो, बचपन दे कोई थोड़े वाक्य शेयर करो ताकि फिर आहिस्ता आहिस्ता ग्रेजुअली असी तुहानू लैके अगे वधने आ। जी असद साहब, असी साडा मेरा जिस फैमिली नाल तल्लक है असी इंतहाई शरीफ फैमिली है। साढ़े असी तीन भाई हाँ, असी तकरीबन वड्डे भाई मेरे जड़े ने वो आर्मी विच सन, तो उस तो वड्डे जड़े मेरे तो वड्डे भाई ने वो सऊदी अरब सन, लेकिन अज तक कोई भी किसी किस्म का साड़िया भाइयों विच या मेरे विच किसी किस्म का कोई गलत काम नहीं, कोई कुछ नहीं। इंतहाई जिहड़ी भी अज तक बचपन तो लैके अज तक जिहड़ी जिंदगी गुजारी है, शराफत की गुजारी है, कोई किसी किस्म की यानी कि देना नहीं। ओ देखो शराफत होना हो रहा, शराफ शरीफ बच्चे भी शरारती तो होते हैं सर। एक होंगे लड़ाका बच्चा, एक होंगे बदमाश बच्चा, एक होंगे शरारती बच्चा, मतलब छोटिया मोटिया शरारत इंज दे, घर वाले तंग करना, वे भाइयों तंग करना, माँ जी और तंग करना, अबे और को जुतियां खानिया, थोड़ी उंज दी स्टोरियां सुनाओ ना सर। जी वो तो फिर नाल नाल जिहड़ा जिंदगी दे जिस टाइम बचपन होंदा है असद साहब वो तो फिर पता नाल नाल होंदे ही रहिंदा है, जिस तरह ज्यों ज्यों बंदा मच्योर होंदा वो फिर चेंज होंदा जांदा है। तो बचपन में ये सारिया चीज़ा होंदिया ने, इस भी जिस टाइम स्कूल पढ़ते सी
ਅਤੇ ਟੁਰ ਜਾਣਾ, ਮਲਕਵਾਲ ਟੁਰ ਜਾਣਾ, ਕਬੱਡੀ ਦੇ ਮੈਚ ਵੇਖਣ ਟੁਰ ਜਾਣਾ, ਅਤੇ ਘਰ ਵਾਲਿਆਂ ਨੂੰ ਨਹੀਂ ਦੱਸਣਾ, ਹੋਰ ਜਿਹਦੇ ਕਦੇ ਮੈਚ ਹੋਣੇ ਨੇ, ਕ੍ਰਿਕਟ ਦੇ ਮੈਚ ਹੋਣੇ ਨੇ, ਉਹਦੇ ਟੁਰ ਜਾਣਾ, ਇਹ ਚੀਜ਼ਾਂ ਤਾਂ ਫਿਰ ਬਚਪਨ ਦੇ ਨਾਲ ਨਾਲ ਜਿਹੜਾ ਇਹ ਚੱਲਦੀਆਂ ਨੇ। ਸਹੀ ਹੈ ਨਹੀਂ, ਇਹ ਤਾਂ ਤੁਸੀਂ ਵੇਖਣ ਚਲੇ ਜਾਂਦੇ। ਸੋ ਇਹ ਦੱਸੋ ਕਿ ਕਬੱਡੀ ਦਾ ਤੁਹਾਨੂੰ ਜ਼ਾਤੀ ਤੌਰ 'ਤੇ ਸ਼ੌਕ ਵੀ ਆ, ਕੋਈ ਖੇਡੀ ਹੈ, ਜਾਂ ਕ੍ਰਿਕਟ ਤੁਸੀਂ ਜ਼ਾਤੀ ਤੌਰ 'ਤੇ ਖੇਡਦੇ ਆਓ? ਜੀ ਕ੍ਰਿਕਟ ਅਸੀਂ ਖੇਡਦੇ ਸੀ, ਸਾਡੀ ਆਪਣੀ ਲੈਦਰ ਕਲਾਂ ਦੀ ਟੀਮ ਸੀ ਕ੍ਰਿਕਟ ਦੀ, ਅਸੀਂ ਖੇਡਦੇ ਸੀ, ਅਤੇ ਕਬੱਡੀ ਵੀ ਖੇਡੀ ਜਾਂਦੀ ਸੀ, ਲੇਕਿਨ ਅਸੀਂ ਉਸ ਟਾਈਮ ਬਹੁਤ ਛੋਟੇ, ਸਾਡੇ ਤੋਂ ਜਿਹੜੇ ਵੱਡੇ ਭਾਈ ਸਨ ਉਹ ਕਬੱਡੀ ਖੇਡਦੇ ਸਨ, ਅਤੇ ਅਸੀਂ ਜਿਹੜਾ ਛੋਟੇ ਸੀ ਉਸ ਤੋਂ ਬਾਅਦ ਪੜ੍ਹਦੇ ਸੀ, ਲੇਕਿਨ ਸਾਡੇ ਤੋਂ ਜਿਹੜੇ ਵੱਡੇ ਸਨ, ਮੇਰੇ ਵੱਡੇ ਭਾਈ ਜਾਂ ਦੂਸਰੇ ਵੀ ਜਿਹੜੇ ਹੋਰ ਲੜਕੇ ਸਨ ਉਹ ਕਬੱਡੀ ਖੇਡਦੇ ਸਨ। ਸਾਨੂੰ ਵੈਸੇ ਸ਼ੌਕ ਸੀ ਕਬੱਡੀ ਖੇਡਣੇ ਦਾ, ਲੇਕਿਨ ਇਹ ਮੌਕਾ ਨਹੀਂ ਆਇਆ, ਅਸੀਂ ਅਜੇ ਛੋਟੇ ਸੀ ਅਤੇ ਫਿਰ ਇਸਦੇ ਬਾਹਰ ਨਿਕਲ ਆਏ। ਨਹੀਂ ਤਾਂ ਮਤਲਬ ਬਿਲਕੁਲ ਏਡੇ ਛੋਟੇ, ਮਤਲਬ ਕਮ ਅਜ਼ ਕਮ ਤੁਸੀਂ ਮੈਟ੍ਰਿਕ ਤੱਕ ਤੇ ਜਿਹੜਾ ਹੈ ਉਹ ਉੱਥੇ ਪੜ੍ਹੇ ਹੋ ਨਾ, ਮੰਡੀ ਬਹਾਉਦੀਨ ਦੇ ਵਿੱਚ? ਜੀ ਮੈਟ੍ਰਿਕ ਤੱਕ ਬਿਲਕੁਲ ਪੜ੍ਹੇ ਹਾਂ, ਉਸ ਤੋਂ ਬਾਅਦ ਇੱਥੇ ਆ ਕੇ ਉੱਥੇ ਆਪਣਾ ਜਿਹੜੇ ਛੋਟੇ ਲੈਵਲ 'ਤੇ ਕਬੱਡੀ ਖੇਡਦੇ ਰਹੇ ਹਾਂ, ਉਹ ਜਿਹੜੇ ਆਪਣੇ ਪਿੰਡ ਲੈਵਲ 'ਤੇ। ਸਹੀ। ਅੱਛਾ ਇਹ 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 ਦੱਸੋ ਕਿ ਮਤਲਬ ਜਿਹੜਾ ਫਾਲੀਆ ਲੈਵਲ ਜਿਹੜਾ ਤੁਹਾਡਾ ਸਕੂਲ ਦਾ ਹੈ, ਤੇ ਆਪਣੇ ਕਿਆ ਤੁਸੀਂ ਮਤਲਬ ਜ਼ਾਹਿਰ ਹੈ ਕਿ ਜਦੋਂ ਬੰਦਾ ਬੱਚਾ ਜਿਹੜਾ ਗਾਉਂ ਤੋਂ ਸਕੂਲ 'ਚ ਜਾਂਦਾ, ਉਸ ਤੋਂ ਬਾਅਦ ਹਾਲਾਤ ਥੋੜ੍ਹੇ ਜਿਹੇ ਬਦਲਦੇ ਨੇ ਔਰ ਮਾਹੌਲ ਵੀ ਬਦਲਦਾ, ਯਾਰੀਆਂ ਵੀ ਵਧਦੀਆਂ ਨੇ, ਤੇ ਕਦੀ ਇਤਫਾਕ ਹੋਇਆ ਕਿਤੇ ਚੋਰੀ ਚੋਰੀ ਜਿਹੜਾ ਉਹ ਫਿਲਮਾਂ ਵੇਖਣ ਜਾਣ ਦਾ? ਨਹੀਂ ਸਾਹਿਬ, ਅੱਜ ਤੱਕ ਜਿਹੜਾ ਨਹੀਂ ਇਸ ਕਿਸਮ ਦਾ ਜਿਹੜਾ ਨਹੀਂ ਉਹ ਇਤਫਾਕ ਨਹੀਂ ਹੋਇਆ, ਨਾ ਫਿਲਮਾਂ ਵੇਖੀਆਂ ਨੇ ਅੱਜ ਤੱਕ, ਇੱਥੋਂ ਤੱਕ ਤੇ ਤੁਸੀਂ ਯੂਰਪ 'ਚ ਵੀ ਇਤਨੇ ਸਾਲ ਹੋ ਗਏ ਨੇ, ਅੱਜ ਤੱਕ ਸਿਰਗਟ ਤੱਕ ਨੂੰ ਹੱਥ ਨਹੀਂ ਲਾਇਆ। ਚਲੋ ਬੜੀ ਗੱਲ ਹੈ ਮਾਸ਼ਾਅੱਲਾ। ਇਹ ਤੇ ਤੁਸੀਂ ਇਹਦਾ ਮਤਲਬ ਇਹ ਕਿ ਬਹੁਤ ਬੀਬੇ ਬੱਚੇ ਆਓ, ਬਲਕਿ ਮੌਲਾਨਾ ਤਾਰਕ ਜਮੀਲ ਹੀ ਹੋ ਤੁਸੀਂ, ਕਿ ਤੁਸੀਂ ਜ਼ਿੰਦਗੀ ਜੀ ਬਚਪਨ ਨਹੀਂ ਤੋਂ ਇਸ ਲੈ ਤਰ੍ਹਾਂ। ਕੇ ਅਸਰ ਸਾਹਿਬ ਪਤਾ ਕੀ ਇਹ ਯਾਰੀ ਦੋਸਤੀ ਹਰ ਕਿਸਮ ਦੇ ਬੰਦੇ ਨਾਲ ਹੈ, ਲੇਕਿਨ ਜਿਹੜਾ ਨਹੀਂ ਉਹ ਆਪਣੀ ਹੱਦ ਤੱਕ ਹੈ, ਇਸ ਕਿਸਮ ਦੀ ਜਿਹੜੀ ਹੁੰਦੀ ਹੈ ਨਾ ਦੂਸਰੀ। ਹੁਣ ਤੁਹਾਨੂੰ ਪਤਾ ਯੂਰਪ 'ਚ ਜਿਹੜੇ ਬੰਦੇ ਆ ਜਾਂਦੇ ਨੇ ਛੋਟੀਆਂ ਉਮਰਾਂ ਵਿੱਚ ਆ ਜਾਂਦੇ ਨੇ, ਉਹ ਸਾਰੇ ਕੰਮ ਜਿਹੜਾ ਸ਼ੁਰੂ ਕਰ ਦਿੰਦੇ ਨੇ, ਜੀ ਲੇਕਿਨ ਬਿਲਕੁਲ, ਉਹ ਮਤਲਬ ਪਟੜੀ ਤੋਂ ਉੱਤਰ ਜਾਂਦੇ ਨੇ, ਡੀ ਟਰੈਕ ਹੋ ਜਾਂਦੇ ਨੇ ਅਚਾਨਕ, ਇੱਕ ਮਤਲਬ ਘੁੱਟਣ ਦੇ ਮਾਹੌਲ ਤੋਂ ਨਿਕਲ ਕੇ ਤੇ ਸਾਹਮਣੇ ਖਵਾਤੀਨ ਬੇਪਰਦਾ, ਔਰ ਉਸ ਤੋਂ ਬਾਅਦ ਛੋਟੀ ਛੋਟੀ ਸਕਰਟਾਂ ਅਤੇ ਇੰਝ ਦੇ ਵੇਖਦਾ, ਤੇ ਉਹ ਬੰਦਾ ਜਿਹੜਾ ਉਹ ਡੀ ਟਰੈਕ ਹੋ ਜਾਂਦਾ। ਚਲੋ ਵਾਪਸ ਦੁਬਾਰਾ ਪਿੰਡ ਜਾਂਦੇ ਹਾਂ ਤੁਹਾਡੇ ਹਲੇ, ਮੈਟ੍ਰਿਕ ਤੋਂ ਬਾਅਦ ਦੇ ਹਾਲਾਤ ਇਹ ਦੱਸੋ ਕਿ ਜਦੋਂ ਤੁਸੀਂ ਮੈਟ੍ਰਿਕ ਕਰ ਲਿਆ ਤਾਂ ਉਸ ਤੋਂ ਬਾਅਦ ਤੁਸੀਂ ਮਕਾਮੀ ਸਤਹ 'ਤੇ ਕੋਈ ਕੰਮ ਕਰਨਾ ਸ਼ੁਰੂ ਕੀਤਾ, ਜਾਂ ਅਚਾਨਕ ਹੀ ਤੁਹਾਡੇ ਇਹ ਬਾਹਰ ਦਾ ਪਲਾਨ ਬਣਿਆ, ਕੀ ਥੋੜ੍ਹੇ ਜਿਹੇ ਉਹ ਸਟੋਰੀ ਦੱਸੋ ਸਾਨੂੰ? ਜੀ ਮੈਂ ਜਿਸ ਟਾਈਮ ਅਜੇ ਮੈਟ੍ਰਿਕ ਕੀਤਾ ਉਸ ਤੋਂ ਬਾਅਦ ਮੇਰੇ ਭਾਈ ਨੇ ਮੈਨੂੰ ਫੌਰਨ ਉੱਥੇ ਗੱਡੀ ਹੀ ਲੈ ਕੇ ਦਿੱਤੀ, ਕਿਉਂਕਿ ਮੈਂ ਤੰਗ ਕਰਦਾ ਸੀ, ਮੈਂ ਉਹਨਾਂ ਨੂੰ ਕਹਿੰਦਾ ਸੀ ਮੈਂ ਬਾਹਰ ਜਾਣਾ, ਅਤੇ ਸਾਡੇ ਘਰ ਬੰਦਾ ਕੋਈ ਨਹੀਂ ਸੀ, ਵੱਡੇ ਭਾਈ ਆਰਮੀ ਵਿੱਚ ਸਨ, ਉਸ ਤੋਂ ਜਿਹੜੇ ਛੋਟੇ ਭਾਈ ਨੇ ਉਹ ਸਾਊਦੀ ਅਰਬ ਸਨ, ਅਤੇ ਮੈਂ ਅਕੇਲੇ ਹੀ ਉੱਥੇ ਆਏ, ਅਤੇ ਉਹ ਜਿਹੜਾ ਉਹਨਾਂ ਮੈਨੂੰ ਕਿਹਾ ਕਿ ਇੱਥੇ ਮੁਮਤਾਜ਼ ਤੂੰ ਇੱਥੇ ਰਹੋ, ਜਿਹੜਾ ਨਾ ਪਾਕਿਸਤਾਨ ਵਿੱਚ ਹੀ ਗੱਡੀ, ਮੈਂ ਉਹਨਾਂ ਨੂੰ ਕਿਹਾ ਮੈਨੂੰ ਗੱਡੀ ਲੈ ਕੇ ਦਿਓ, ਉਹਨਾਂ ਗੱਡੀ ਲੈ ਦਿੱਤੀ, ਉਹ ਫਿਰ ਉਹ ਮੈਂ ਵੇਚ ਕੇ ਗੱਡੀ ਵੀ, ਅਤੇ ਮੈਂ ਜਿਹੜਾ ਮੇਰਾ ਇੱਕ ਮਿਸ਼ਨ ਸੀ, ਅਤੇ ਲੇਕਿਨ ਇਹ ਭਾਈਆਂ ਨੂੰ ਵੀ ਮੈਂ ਕਿਹਾ, ਉਹਨਾਂ ਭਾਈਆਂ ਦੀ ਸਿਲਾਈ ਨਾਲ ਹੀ ਸਾਰਾ ਕਰਕੇ ਅਤੇ ਮੈਂ ਉਹ ਵੇਚ ਕੇ ਇੱਧਰ ਆ ਗਏ, ਇੱਥੇ ਆ ਗਿਆ। ਅੱਛਾ ਨਹੀਂ ਤੇ ਇਹ ਕਿਹੜੇ ਸਨ ਦਾ ਵਾਕਿਆ ਸਰ, ਕਿ ਕਿਹੜੇ ਸਨ ਦੇ ਵਿੱਚ ਜਿਹੜਾ ਹੈ ਤੁਸੀਂ ਗੱਡੀ ਖਰੀਦੀ? 97 ਗੱਡੀ, ਅੱਛਾ 1997 ਦੇ ਵਿੱਚ ਜੀ, 1997 ਦੇ ਵਿੱਚ ਜਿਹੜਾ ਨਹੀਂ। ਸਹੀ। ਉਹ ਤੁਸੀਂ ਜਿਹੜਾ ਹੈ ਉਹ ਸਾਰਾ ਕੁਝ ਵੇਚ ਵਟਾ ਕੇ, ਜਿਹੜੀ ਤੁਹਾਡੀ ਬਚਪਨ ਦੀ ਖਾਹਿਸ਼ ਹੈ ਕਿ ਤੁਸੀਂ ਬਾਹਰ ਜਾਓ ਔਰ ਮਿਹਨਤ ਕਰੋ, ਤੁਸੀਂ 97 ਵਿੱਚ ਬਾਹਰ ਆ ਗਏ, ਅਤੇ ਇਹ ਦੱਸੋ ਕਿ ਜਦੋਂ ਤੁਸੀਂ ਬਾਹਰ ਯੂਰਪ ਵਿੱਚ ਪਹੁੰਚੇ, ਮਤਲਬ ਡਾਇਰੈਕਟ ਤੁਸੀਂ ਜਿਹੜਾ ਫਰਾਂਸ, ਇਟਲੀ, ਕਿਹੜੇ ਮੁਲਕ 'ਚ ਗਏ ਹੋ? ਜੀ ਮੈਂ ਗਿਆ ਸੀ ਇਟਲੀ। ਅੱਛਾ, ਇਟਲੀ। ਇਟਲੀ ਆਇਆ ਸੀ ਪਾਕਿਸਤਾਨ ਤੋਂ ਦੁਬਈ, ਦੁਬਈ ਤੋਂ ਇਟਲੀ ਗਿਆ ਆਇਆ ਸੀ। ਅੱਛਾ ਜੀ, ਇਟਲੀ ਆਇਆ, ਇਟਲੀ ਮੈਂ ਰਿਹਾ ਤਕਰੀਬਨ 1 ਮਹੀਨਾ, ਉਸ ਤੋਂ ਬਾਅਦ ਮੈਂ ਪੈਰਿਸ ਆ ਗਿਆ। ਠੀਕ ਹੈ। ਅਤੇ ਸਰ ਇਟਲੀ ਜਦੋਂ ਆਏ ਜੇ, ਅਤੇ ਉਸ ਤੋਂ ਬਾਅਦ ਜ਼ਾਹਿਰ ਹੈ ਕਿ ਨਾ ਹੀ ਤਾਂ ਤੁਹਾਡੀ ਉਹ ਮਾਦਰੀ ਜ਼ਬਾਨ ਆਈ, ਮਤਲਬ ਇਟੈਲੀਅਨ ਤੁਹਾਨੂੰ ਆਉਂਦੀ ਕੋਈ ਨਹੀਂ, ਤੁਸੀਂ ਉਰਦੂ ਜਾਂ ਪੰਜਾਬੀ ਬੋਲਣ ਵਾਲੇ ਆਓ, ਅਤੇ ਉਹ ਜ਼ਰਾ ਇਬਤਦਾਈ ਜਿਹੜਾ ਮਹੀਨਾ ਹੈ, ਔਰ ਜਿਵੇਂ ਤੁਸੀਂ ਜਿਹੜਾ ਹੈ ਉਹ ਏਅਰਪੋਰਟ ਤੋਂ ਉਤਰੇ ਹੋ, ਤਾਂ ਕੀ ਸੂਰਤ ਹਾਲ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ? ਜ਼ਾਹਿਰ ਹੈ ਕਿ ਜ਼ਰੂਰੀਅਤ ਜ਼ਿੰਦਗੀ ਦੀਆਂ ਚੀਜ਼ਾਂ ਖਰੀਦਣ ਵਾਸਤੇ ਵੀ ਬੰਦੇ ਨੂੰ ਬਾਹਰ ਜਾਣਾ ਪੈਂਦਾ ਹੈ, ਤੁਹਾਨੂੰ ਜ਼ਬਾਨ ਉਹਨਾਂ ਦੀ ਬੋਲੀ ਆਉਂਦੀ ਨਹੀਂ ਇਸ਼ਾਰਿਆਂ ਨਾਲ, ਕਿ ਜ਼ਰਾ ਥੋੜ੍ਹਾ ਜਿਹਾ ਡਿਟੇਲ ਨਾਲ ਸਾਡੇ ਸੁਣਨ ਵਾਲਿਆਂ ਨੂੰ, ਕਿਉਂਕਿ ਸੁਣਨ ਵਾਲੇ ਬੜੇ ਮਹਿਜ਼ੂਜ਼ ਹੋ ਰਹੇ ਨੇ ਤੁਹਾਡੇ ਇਸ ਪ੍ਰੋਗਰਾਮ ਤੋਂ, ਅਤੇ ਜ਼ਰਾ ਡਿਟੇਲ 'ਚ ਜੀ। ਅਸਦ ਬਾਈ ਜਿਸ ਟਾਈਮ ਅਸੀਂ ਇਟਲੀ ਪਹੁੰਚਿਆ ਉੱਥੇ ਇਟਾਲੀਅਨ ਜ਼ਬਾਨ ਸੀ ਅਤੇ ਸਨ, ਅਤੇ ਇਟਾਲੀਅਨ ਆਉਂਦੀ ਨਹੀਂ, ਇੰਗਲਿਸ਼ ਜਿਹੜੀ ਆਉਂਦੀ ਸੀ ਗੁਜ਼ਾਰੇ। ਇਹ ਹੁਣ ਤਾਂ ਪਾਕਿਸਤਾਨ ਬੱਚੇ ਪਤਾ ਨਰਸਰੀ ਤੋਂ ਹੀ ਸ਼ੁਰੂ ਹੋ ਜਾਂਦੇ ਨੇ ਇੰਗਲਿਸ਼ ਵਿੱਚ, ਜੀ ਲੇਕਿਨ ਸਾਡੇ ਜ਼ਮਾਨੇ ਵਿੱਚ ਜਿਹੜਾ ਉਹ 6ਵੀਂ ਤੋਂ ਸ਼ੁਰੂ ਹੁੰਦੀ ਹੈ ਜੀ, 6ਵੀਂ ਤੋਂ ਸ਼ੁਰੂ ਹੁੰਦੀ ਸੀ,
ਤੇ ਉਹ ਫਿਰ ਜਿਹੜਾ ਇੰਗਲਿਸ਼ ਜਿਹੜੀ ਕੋਈ ਮਾੜੀ ਮੋਟੀ ਆਉਂਦੀ ਆਈ ਉਹਦੇ ਨਾਲ ਹੀ ਅਸੀਂ ਗੁਜ਼ਾਰਾ ਕੋ ਇੱਥੋਂ ਵਾਲੇ ਜਿਹੜੇ ਬੰਦੇ ਗੋਰੇ ਨੇ ਉਹਨਾਂ ਨੂੰ ਇਟਾਲੀਅਨ ਉਹਨਾਂ ਨੂੰ ਇੰਗਲਿਸ਼ ਨਹੀਂ ਇਤਨੀ ਆਉਂਦੀ ਸਹੀ ਹਰ ਬੰਦੇ ਨਹੀਂ ਉਹ ਫਿਰ ਮੇਰੇ ਦੋਸਤ ਸਨ ਆਪਣੇ ਦੌੜ ਰਾਂਝਾ ਦੇ ਉਹਨਾਂ ਦਾ ਸਹੀ ਟੈਲੀਫੋਨ ਨੰਬਰ ਆਈ ਅਸੀਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਕਿਹਾ ਕਿ ਤੁਹਾਡੇ ਨਜ਼ਦੀਕ ਕੋਈ ਬੰਦਾ ਹੈ ਕੋਈ ਲੱਗਦਾ ਪਿਆ ਜਾਂ ਕੋਈ ਉਸਨੂੰ ਟੈਲੀਫੋਨ ਜਿਹੜਾ ਨਾ ਉਹਨ ਪਕੜਾਓ ਅਤੇ ਅਸੀਂ ਉਹਦੇ ਨਾਲ ਗੱਲ ਕਰੀਏ ਸਹੀ ਇਹ ਉਹ ਵਾਕਿਆ ਤੁਸੀਂ ਦੱਸ ਰਹੇ ਹੋ ਜਿਵੇਂ ਏਅਰਪੋਰਟ ਤੋਂ ਉਤਰੇ ਹੋ ਜੀ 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 ਜਿਸ ਅੱਛਾ ਤਰ੍ਹਾਂ ਅਸੀਂ ਹਾਂ ਉਹ ਤਾਂ ਉਸ ਟਾਈਮ ਬੂਥ ਹੁੰਦੇ ਸਨ ਵਿੱਚ ਸਿੱਕੇ ਪਾ ਕੇ ਟੈਲੀਫੋਨ ਕਰੀਦਾ ਸੀ ਜੀ ਅੱਛਾ ਉਹ ਨਾਲ ਬਿਲਕੁਲ ਹੀ ਇੱਕ ਲੜਕੀ ਸੀ ਅਸੀਂ ਉਹਨੇ ਕਿਹਾ ਕਿ ਪਲੀਜ਼ ਸਾਡੀ ਹੈਲਪ ਕਰ ਉਹ ਆਈ ਅਸਾਂ ਟੈਲੀਫੋਨ ਮਿਲਾਇਆ ਉਹ ਮੁੰਡਾ ਸੀ ਨਾਂ ਸੀ ਦੌੜ ਦਾ ਉਹਦੇ ਨਾਲ ਅਸਾਂ ਗੱਲ ਕਰਾਈ ਉਸਨੇ ਉਸਨੂੰ ਦੱਸਿਆ ਵਾ ਇਸ ਇਸ ਤਰ੍ਹਾਂ ਐਡਰੈਸ ਸਾਡਾ ਇੱਥੇ ਕਿਸੇ ਟੈਕਸੀ ਵਾਲੇ ਨੂੰ ਦੱਸੋ ਇਹਨਾਂ ਬੰਦਿਆਂ ਨੂੰ ਉੱਥੇ ਜਿਹੜਾ ਨਹੀਂ ਸੀ ਦੋ ਬੰਦੇ ਸੀ ਇੱਕ ਮੁੰਡਾ ਸੀ ਵਾਸੂ ਦਾ ਸਿਕੰਦਰ ਚਾਮੀ ਅਤੇ ਇੱਕ ਮੈਂ ਸਹੀ ਅਤੇ ਉਹ ਜਿਹੜਾ ਸਰ ਜੀ ਉਹਨਾਂ ਇਸ ਤਰ੍ਹਾਂ ਕੀਤਾ ਕਿ ਉਸ ਲੜਕੀ ਨੇ ਐਡਰੈਸ ਜਿਹੜਾ ਉਹ ਨੋਟ ਕੀਤਾ ਉਸ ਟੈਕਸੀ ਵਾਲੇ ਨੇ ਦਿੱਤਾ ਟੈਕਸੀ ਵਾਲੇ ਨੇ ਸਾਨੂੰ ਵਿੱਚ ਬਿਠਾਇਆ ਅਤੇ ਅਸੀਂ ਸਿੱਧਾ ਉਹਨਾਂ ਦੇ ਘਰ ਲੈ ਗਿਆ ਸਹੀ ਤੇ ਇਹ ਮਤਲਬ ਜੀ ਇਹ ਤੇ ਹੋ ਗਿਆ ਤੁਸੀਂ ਉੱਥੇ ਪਹੁੰਚ ਗਏ ਫਿਰ ਉਸ ਤੋਂ ਬਾਅਦ ਜ਼ਾਹਿਰ ਹੈ ਕਿ ਤੁਹਾਡੇ ਕੋਲ ਕੋਈ ਟੈਕਨੀਕਲ ਸਕਿੱਲ ਤੇ ਆਈ ਕੋਈ ਨਹੀਂ ਕਿਉਂਕਿ ਮੈਟ੍ਰਿਕ ਤੋਂ ਬਾਅਦ ਜੀ ਤੁਸੀਂ ਜਿਹੜਾ ਇੱਥੇ ਗੱਡੀ ਲਈ ਹੈ ਤੇ ਉਹ ਚਲਾਈ ਉਸ ਤੋਂ ਬਾਅਦ ਉਹਨੂੰ ਵੇਚ ਵਟਾ ਕੇ ਬਾਹਰ ਲੱਗ ਗਏ ਹੁਣ ਜ਼ਾਹਿਰ ਹੈ ਕਿ ਨਾ ਹੀ ਤਾਂ ਕੰਪਿਊਟਰ ਸਕਿੱਲ ਤੁਹਾਡੇ ਕੋਲ ਨਾ ਹੀ ਕੋਈ ਟੈਕਨੀਕਲ ਸਕਿੱਲ ਤੇ ਉਸ ਤੋਂ ਬਾਅਦ ਸਟਾਰਟ ਤੁਸੀਂ ਕਿਸ ਤਰ੍ਹਾਂ ਕੀਤਾ ਆਪਣੀ ਜ਼ਿੰਦਗੀ ਦੀ ਇਬਤਦਾ ਜਿਹੜੀ ਪ੍ਰੈਕਟੀਕਲ ਜਿਹਨੂੰ ਆਖਦੇ ਨੇ ਜੀ ਅਸਲ ਸਾਹਿਬ ਜਿਸ ਟਾਈਮ ਸਾਡੇ ਭਾਈ ਬੜੇ ਨੇ ਉਹਨੇ ਅਸੀਂ ਜਿੱਥੇ ਤੁਸੀਂ ਜਾਣਿਆ ਨਾ ਮਿਸਾਲ ਦੇ ਤੌਰ ਮੇਰੇ ਕੋਲ ਆਉਂਦੇ ਨੇ ਬੰਦੇ ਜਿਹੜਾ ਮੈਂ ਕੰਮ ਕਰਨਾ ਨਾ ਮੈਂ ਕੋਸ਼ਿਸ਼ ਕਰਨੀ ਹੈ ਉਹਨਾਂ ਬੰਦਿਆਂ ਉਹ ਮੇਰੇ ਵਾਲੇ ਸ਼ੋਬੇ ਵਿੱਚ ਹੀ ਟੁਰ ਜਾਣਾ ਅਗਰ ਕੋਈ ਮਾਰਕੀਟ ਦੇ ਸ਼ੋਬੇ ਵਿੱਚ ਨੇ ਮਾਰਸ਼ ਵਗੈਰਾ ਲਾਉਂਦੇ ਨੇ ਉਹਨਾਂ ਉਸ ਸ਼ੋਬੇ ਟੁਰ ਜਾਣਾ ਲੇਕਿਨ ਜ਼ਿਆਦਾਤਰ ਸਾਡੇ ਜਿਹੜੇ ਮੰਡੀ ਬੋਲਦੀਨ ਦੇ ਬੰਦੇ ਨੇ ਜਾਂ ਗੁਜਰਾਤ ਦੇ ਉਹ ਕੰਸਟਰਕਸ਼ਨ ਦਾ ਕੰਮ ਕਰਦੇ ਨੇ ਬਿਲਡਿੰਗ ਲੈਣ ਦਾ ਰੰਗ ਦਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਉਹ ਜਿਸ ਟਾਈਮ ਆ ਜਾਈਏ ਸੀ ਕੰਮ ਤਾਂ ਸਿੱਖੇ ਨਹੀਂ ਹੁੰਦੇ ਲੇਕਿਨ ਉਹ ਆ ਕੇ ਉਹਨਾਂ ਨਾਲ ਉਹ ਸਿੱਖ ਜਾਈਦਾ ਸਿਖਾ ਛੱਡਦੇ ਨੇ ਕੰਮ ਸਰ ਮੈਂ ਅਸਲ 'ਚ ਉਹ ਚੀਜ਼ਾਂ ਫਰੋਲਣਾ ਚਾਹ ਰਿਹਾ ਨਾ ਕਿ ਤਾਂ ਕਿ ਇੱਕ ਲੋਕਾਂ ਨੂੰ ਮੋਟੀਵੇਸ਼ਨ ਮਿਲੇ ਕਿ ਜਦੋਂ ਤੁਸੀਂ ਉੱਥੇ ਗਏ ਹੋ ਕਿਤਨੀ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਤੁਸੀਂ ਜ਼ਾਹਿਰ ਹੈ ਕਿ ਜਾਂਦਿਆਂ ਨਾਲ ਹੁਣ ਜੋ ਮਕਾਮ ਵਾਲੇ ਦੀ ਜ਼ਾਤ ਨੇ ਤੁਹਾਨੂੰ ਇੱਜ਼ਤ ਔਰ ਮਰਤਬਾ ਦਿੱਤਾ ਹੈ ਉਹਦੇ ਪਿੱਛੇ ਇੱਕ 20 ਸਾਲ ਦੀ ਜਾਂ ਇਸ ਤੋਂ ਜ਼ਿਆਦਾ ਦਾ ਤੁਹਾਡਾ ਅਰਸਾ ਸ਼ਾਮਿਲ ਹੈ ਕਿ ਤੁਸੀਂ ਗਏ ਹੋ ਤੁਸੀਂ ਕੁਆਟਰ 'ਚ ਰਹੇ ਹੋ ਇੱਕ ਕਮਰੇ ਦੇ ਅੰਦਰ 8-8 ਬੰਦੇ 10-10 ਬੰਦੇ ਉਹ ਥੋੜ੍ਹੀ ਜਿਹੀ ਸਟੋਰੀ ਦੱਸੋ ਨਾ ਤਾਂ ਕਿ ਲੋਕਾਂ ਨੂੰ ਉਸ ਚੀਜ਼ ਦਾ ਆਈਡੀਆ ਹੋ ਸਕੇ ਜੀ ਅਸਲ ਸਾਹਿਬ ਅਸੀਂ ਜਿਸ ਟਾਈਮ ਆਏ ਹਾਂ ਨਾ ਉਸ ਟਾਈਮ ਸਾਡੇ ਆਪਣੇ ਇੱਥੇ ਬੰਦੇ ਸਾਡੇ ਆਪਣੇ ਪਿੰਡ ਦੇ ਦੋ ਮੁੰਡੇ ਸਨ ਲੇਕਿਨ ਉਹਨਾਂ ਦਾ ਵੀ ਕੰਮ ਇਤਨਾ ਅੱਛਾ ਨਹੀਂ ਸੀ ਅਤੇ 1 ਸਾਲ ਤਕਰੀਬ ਉਹ ਮਾਰਸ਼ ਦਾ ਕੰਮ ਕਰਦੇ ਸਨ ਅਸੀਂ 1 ਸਾਲ ਤਕਰੀਬਨ ਕੀ ਮਤਲਬ ਤੁਸੀਂ ਇਟਾਲੀਅਨ ਵਰਡ ਯੂਜ਼ ਕਰ ਰਹੇ ਹੋ ਨਾ ਮੈਨੂੰ ਪੰਜਾਬੀ ਦੱਸੋ ਕਿ ਬਈ ਉਹਦਾ ਤਾਂ ਕੀ ਮਤਲਬ ਹੈ ਜੀ ਅਸੀਂ 1 ਸਾਲ ਤਕਰੀਬਨ ਜਿਹੜਾ ਨਾ 1 ਸਾਲ ਇੱਥੇ ਵਿਹਲੇ ਬੈਠੇ ਰਹੇ ਹਾਂ ਪੈਰਿਸ ਵਿੱਚ ਸਹੀ 1 ਸਾਲ ਤੱਕ ਕੰਮ ਤਕਰੇ ਨਹੀਂ ਸਾਨੂੰ ਮਿਲਿਆ ਉਸ ਟਾਈਮ ਚੋਟ ਧੀਰਾਂ ਦੇ ਜਿਹੜੇ ਨਸਰ ਤਰਡ ਸਾਹਿਬ ਨੇ ਉੱਥੋਂ ਉਹ ਉਸ ਦੇ ਪਿੰਡ ਦੇ ਪਤਰੂਨ ਸਨ ਜਾਂ ਹੋਰ ਵੀ ਵਲੈਤ ਮਲਕਾਂ ਵਾਲੀ ਆ ਜਾਂ ਸੁਹਾਵੇ ਦੇ ਸਰ ਪਤਲੂਨ ਤੋਂ ਕੀ ਮੁਰਾਦ ਪਤਲੂਨ ਸਾਡੀ ਜ਼ਬਾਨੀ ਤੇ ਆਖਿਆ ਜਾਂਦਾ ਨਾ ਸ਼ਲਵਾਰ ਨੂੰ ਜੀ ਪਤਰੂਨ ਪਤਰੂਨ ਹੁੰਦਾ ਹੈ ਪਤਲੂਨ ਨਹੀਂ ਪਤਰੂਨ ਅੱਛਾ ਜਿਹੜਾ ਹੁੰਦਾ ਹੈ ਨਾ ਪਤਲੂਨ ਜਿਸ ਤਰ੍ਹਾਂ ਤੁਸੀਂ ਤੁਹਾਡਾ ਚੈਨਲ ਹੈ ਜਿਸ ਤਰ੍ਹਾਂ ਤੁਹਾਡਾ ਜੀ ਚੈਨਲ ਤੁਸੀਂ ਤੁਹਾਡੇ ਅੱਗੇ ਬੰਦਿਆਂ ਨੂੰ ਕੰਮ ਕਰ ਦਿੰਦੇ ਹੋ ਇਸ ਤਰ੍ਹਾਂ ਸ਼ੇਫ ਜਾਂ ਅੱਛਾ ਕਹਿ ਲਓ ਜਾਂ ਠੇਕੇਦਾਰ ਜਿਹੜਾ ਟਾਈਪ ਮਾਲ ਠੇਕੇਦਾਰ ਜਾਂ ਮਾਲਕ ਜਿਹੜਾ ਹੁੰਦਾ ਉਸਦਾ ਉਹ ਉਸ ਜੀ ਨੂੰ ਠੀਕ ਕਹਿੰਦੇ ਅਤੇ ਉਹ ਜਿਹੜਾ ਇਸੀ ਤਕਰੀਬਨ ਸਾਲ ਤੱਕ ਜਿਹੜਾ ਨਹੀਂ ਸੀ ਵਿਹਲੇ ਬੈਠੇ ਰਹੇ ਹਾਂ ਜਿਹੜੇ ਪੈਸੇ ਨੇ ਉਹ ਫਿਰ ਗੁਜ਼ਾਰਾ ਮੁਜ਼ਾਰਾ ਹੁੰਦਾ ਰਿਹਾ ਛੋਟਾ ਮੋਟਾ ਕੰਮ ਮਿਲ ਗਿਆ ਪਬਲਿਸਿਟੀ ਦਾ ਮਿਲ ਗਿਆ ਜਾਂ ਕਿਸੇ ਰੈਸਟੋਰੈਂਟ 'ਤੇ ਮਿਲ ਗਿਆ ਬੜੇ ਮੁਸ਼ਕਲ ਦਿਨ ਗੁਜ਼ਰੇ ਨੇ ਲੇਕਿਨ ਸਹੀ ਅਲਹਮਦੁਲਿਲਾ ਜਿਹੜੇ ਹੁਣ ਹੁਣ ਬੰਦੇ ਆ ਰਹੇ ਨੇ ਜਿਹੜੇ ਸਾਡੇ ਕੋਲ ਆ ਰਹੇ ਨੇ ਜਿਹੜੇ ਵੀ ਬੰਦੇ ਆ ਰਹੇ ਨੇ ਬਹੁਤ ਜ਼ਿਆਦਾ ਸਾਡੇ ਇਲਾਕੇ ਦੇ ਬੰਦੇ ਹੋ ਗਏ ਨੇ ਹੁਣ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਬਣਦੀ ਸਹੀ ਮੈਂ ਇੱਕ ਤੁਹਾਨੂੰ ਮਜ਼ੇ ਦੀ ਗੱਲ ਦੱਸਾਂ ਉਸ ਟਾਈਮ ਜੀ ਜਿਸ ਜੀ ਟਾਈਮ ਅਸੀਂ ਆਏ ਹਾਂ ਉਸ ਟਾਈਮ ਘਰ ਦੀ ਲੀਜ਼ 'ਤੇ ਇੱਕ ਦੁਕਾਨ ਹੁੰਦੀ ਸੀ ਸਨਮ ਵਾਲਿਆਂ ਦੀ ਸਹੀ ਅਤੇ ਉੱਥੋਂ ਅਖਬਾਰ ਮਿਲਦੀ ਹੁੰਦੀ ਸੀ ਅਤੇ ਸਹੀ ਚੈਨਲ ਵੀ ਕੋਈ ਨਾ ਹੁੰਦੇ ਸਿਰਫ ਜਿਹੜਾ ਨਾ ਇੰਡੀਆ ਦਾ ਚੈਨਲ ਹੁੰਦਾ ਸੀ ਜ਼ੀ ਨਿਊਜ਼ ਜ਼ੀ ਟੀਵੀ ਉਹ ਚੱਲਦੇ ਸਨ ਅਤੇ ਉਹਨਾਂ 'ਤੇ ਕੋਈ ਖਬਰ ਸ਼ਬਰ ਸੁਣੀ ਦੀ ਉਹ ਜ਼ਿਆਦਾ ਇੰਡੀਆ ਦੀ ਦਿੰਦੇ ਸਨ ਜਾਂ ਪਾਕਿਸਤਾਨ ਦੀ ਕੋਈ ਦੇਣੀ ਜਾਂ ਅਖਬਾਰ ਲੈ ਕੇ ਅਵੀ ਦੀ ਜਾਈ ਉਹ ਜਿਹੜੀ ਅਖਬਾਰ ਹੈ ਉਹ ਕੰਮ ਤੋਂ ਛੁੱਟੀ ਕਰਨੀ ਗਰਦੀ ਲਈ ਜਾਣਾ ਉਹ ਤੋਂ ਅਖਬਾਰ ਲੈਣੀ
दूसरा समान लेना ते लै के आना। मैं एक दिन गया ते मैंने एक बंदा कहंदा सरगोधे दा सी ते एक सियालकोट दा दो छोर डंकी जाए ने सही मैनू कहंदे ने मेरे नाल सलाम लै के मैंने दिन भाई जी सरगोधे दियो। मैं कहने नहीं यार मैं मंडी बोल दींदा। वो कहंदा नहीं तुसी आओ सरगोधे दे तुसी जी कहंदे हो। मैं कहा मसला की होंदा तुहाडी जबान तो मैनू लगदा है। मैं सही कहा जबान साडी एक ही है जी मंडी गुजरात दी सरगोधे दी ते दिन प्रॉब्लम की है दसो। वो कहंदा इस तरह असं आए हाँ तो साढ़े कोई हालत नहीं तो साढ़े जिस बंदे को आए हैं जिन फोन की करते रहे वो फोन ही नहीं उठा रहा। सही मैं उन्होंने दोवे नाल लिया के टुर गया सर। अगे से जोड़े स्टूडियो में रहते सी ना एक कमरा ही तो नौ सही बंदे अगे सी सही मैं जिसमें दो होर उत्तों लै गया सर। वो हाँ यारा जितने हो गए यार अगले बंद ने वेख्या उन्हें आख्या मुमताज यार तू की किया आज तो बाद असा तेन उद्दे घर की लिस्ट नहीं जान देना तू तो जरा ये मसला बड़ा खराब है इस तरह से किवें गुजारा करा दे। मैं कहा सही यार कोई नहीं मसला ये भी बंदे साढ़े आ रही ने जलील बजाय होके आए ने परदेसी ने थोड़े को परदेसी चाहे ने चलो वो मतलब गैर कानूनी तरीके दे नाल आए ने डंकी ला के आए ने तो चलो कोई नहीं उन्होंने क्या थोड़ा बहुत संभालना पौना बिल्कुल हाँ जी ते वो जड़े उन्होंने जड़े दिन है नहीं सी इन्हें गुजर कड़ने ऐसी उन्होंने जी बिल्कुल असं उन्होंने पूरा तावन किया। फिर ज्यों ज्यों उन्होंने रबता होंदा रहा 3 4 दिन तक फिर चले गए। लेकिन अज भी वो जिते मिलते हैं या वो तकरीबन आज तो 2 साल तक उन्होंने रबता रहा साढ़े नाल हूँ नहीं सही होया रबता। लेकिन बहुत इज्जत करते सन बहुत अच्छे सन याद करते हैं। बड़ी गल है मतलब तुसी किसी दे नेकी की थी है किसी नु मुश्किल दे विच तुसी कम आए तो ऑलमोस्ट कोई 20-22 साल तो थोड़ा उन्हें दे नाल रابطہ बरकरार रहा ना सर। जी बिल्कुल अच्छा चलो ए इत्थों तक पहुंच गया कि उस एक कमरे दे अंदर तुसी कोई 9 को बंदे आओ उस तो अगली जरा स्ट्रगल जेड़ी वो साडे नाल शेयर करो उस तो बाद फिर जनाब तुसी किस तरह जेड़ा है वो काम शुरू कीता। जी काम फिर इसी जड़ा काम मिल गया पेंट दे ज्यादा काम इतने जड़े भी साढ़े पाकिस्तानी मंडी गुजरात दे उन्होंने ज्यादा पेंट दे काम करते हैं ते वो काम मिल गया। उस तो बाद फिर दिन ला जड़ा इसी दिन ला के सके मेहनत की लगातार जड़ा नहीं वो जड़ा भी काम किया ना ईमानदारी नाल किया जिस बंदे नाल भी किया ईमानदारी नाल किया। लेकिन मुमताज भी ये थे जो तुसी बतौर वर्कर काम करते रहे हो मुख्तलिफ ठेकेदारे दे नाल तो ये दसो कि ये मतलब आप बजाते खुद जो तुसी ठेकेदार बने हो वो किन्ना अरसा वो जरा लम्हात दसो कि जो तुसी समझे कि नहीं हुण मैं इस काबिल हो गया कि मैं इंडिपेंडेंट जेड़ा है वो किसी को ठेका लैके तो खुद अगे बंदे रख के कर सकना वो जरा जी असा साहब दसो। इसी काम इतने शुरू कर लिया सी। मेरा दोस्त सी एक बहुत इतने पुराना सी राणा इलताफ फैसलाबाद का उहदे नाल रल के मैंने काम शुरू किया जी। तो उस तो बाद इटली की एमीग्रेशन खुली मैं उत्थे इटली चला गया तो उत्थे मैं रहा तकरीबन 7 साल सही इटली वेच उत्थे पेपर लेने उत्थे 7 साल मैं रहा फैक्ट्री वेच मैं काम किया। ਤੇ ਉਹਨਾਂ ਦੀ ਰਹਿ ਸੀ ਫੈਕਟਰੀ ਦੀ ਕੁਛ ਕੁਛ ਦਿਨ ਪਹਿਲਾਂ ਅਸੀਂ ਰਹੇ ਹਾਂ ਅਬਦੁਲ ਰਊਫ ਗੋਂਦਲ ਅਤੇ ਮੈਂ ਇਕੱਠੇ ਰਹੇ ਹਾਂ ਸਹੀ ਠੀਕ ਹੈ। ਉਸ ਤੋਂ ਬਾਅਦ ਫਿਰ ਮਕਾਨ ਮੈਨੂੰ ਮਿਲ ਗਿਆ ਫੈਕਟਰੀ ਦੀ ਤਰਫੋਂ ਵੀ ਮੈਂ ਉੱਧਰ ਚਲਾ ਗਿਆ ਅਤੇ 7 ਸਾਲ ਬਾਅਦ ਫਿਰ ਮੈਂ ਉੱਥੋਂ ਆ ਕੇ ਅਤੇ ਇਟਲੀ ਤੋਂ ਉਹ ਛੋੜ ਕੇ ਅਤੇ ਫਿਰ ਮੈਂ ਇੱਥੇ ਆਇਆ। ਇੱਥੇ ਮੈਂ ਆਇਆ 2007 ਵਿੱਚ ਫਿਰ ਦੁਬਾਰਾ ਫਰਾਂਸ ਆਇਆ। सही 2007 ਵਿੱਚ ਦੁਬਾਰਾ ਫਰਾਂਸ ਆ ਕੇ ਫਿਰ ਇੱਥੇ ਕੰਮ ਸ਼ੁਰੂ ਕੀਤਾ ਦੁਬਾਰਾ ਤੇ सही ਉਸ ਤੋਂ ਬਾਅਦ ਜਿਹੜਾ ਅਲਹਮਦੁਲਿਲਾ ਇਸੇ तो यूरोप ਆਪਣਾ ਵਿੱਚ ਕੰਮ ਹੀ ਮੈਨੂੰ ਸ਼ੁਰੂ ਦੱਸੋ ਕੀਤਾ ਜਿਵੇਂ ਹੈ। ਤੁਸੀਂ ਪਹਿਲੇ ਜ਼ਿਕਰ ਕਰ ਰਹੇ ਹੋ ਕਿ ਮੰਡੀ ਬਾਉਦੀਨ ਦੇ ਗੁਜਰਾਤ ਦੇ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਇੱਥੇ ਕੰਸਟਰਕਸ਼ਨ ਦਾ ਜਾਂ ਪੇਂਟ ਦਾ ਕੰਮ ਕਰਦੇ ਨੇ ਤੇ ਸਭ ਤੋਂ ਜ਼ਿਆਦਾ ਯੂਰੋਪ ਦੇ ਅੰਦਰ ਜਿਹੜਾ ਉਹ ਪੇਂਟ ਦਾ ਕੰਮ ਜਿਹੜਾ ਹੈ ਜਾਂ ਕੰਸਟਰਕਸ਼ਨ ਦਾ ਕੰਮ ਹੈ ਉਹ ਕਿਆ ਆਇਆ ਪੈਰਿਸ 'ਚ ਹੁੰਦਾ ਜੀ। ਜੀ ਪੈਰਿਸ ਚਾਹੀਏ ਬਹੁਤ अच्छा ਜ਼ਿਆਦਾ सब ਕੰਮ ਜਿਹੜਾ ਨਾ ਇਸ ਤਰ੍ਹਾਂ ਜੀ ਸਭ ਤੋਂ ਜ਼ਿਆਦਾ ਜਿਹੜਾ ਕੰਮ ਹੈ ਉਹ ਪੈਰਿਸ ਦੇ ਵਿੱਚ ਹੈ। सही तो ये दसो कि अपना अच्छा चलो ये इतों तक पहुंच गए तुम एक होर गल की थी कि तुम इटली तो मुंतकिल हो गए हो पेरिस से आया कि क्या इटली के जोड़े थोड़े रेजिडेंस के जोड़े कागजात ने वो पेरिस चल जाते हैं या अलग तो आके फिर पेरिस दोबारा लै जी वो जड़े ने ना अगर पासपोर्ट हो ना इटालियन पासपोर्ट हो चल जाता है वो जड़ा है। लेकिन मैं 10 साल अगर रहा तो मैं पासपोर्ट मिलना आई उतो का मैं पहले सही ही उतो छड़ के आ गया तो इतने आके मैं अप्लाई किए सन पेपर फ्रांस के सही मैंने इतों के पेपर फ्रांस के मिल गए।
उस तो बाद बच्चे मेरे जड़े ने वो इत्थों दे जड़ा यानी कि उन्होंने कोली फ्रांस दे पेपर ने मतलब वो उन्होंने मतलब इत्थे पैदा होए तो फिर उन्हें दी नेशनलिटी ऑटोमेटिकली जिहड़ी है उत्थे हो जी जाएगी। जी उन्होंने जड़ा नहीं जी जी वो बिल्कुल बच्चों ने ऑलरेडी इत्थों दे पेपर मिल गया सही ते वो सही जड़ा है जी बिल्कुल इस तरह ही जड़ा ने जिंदगी जड़ी गुजर रही है। ते मैं आया कल्ला सी उस टाइम इस वक्त अलहमदुलिल्लाह मेरे वड्डे भाई उन्होंने दी फैमिलियां सारे वो यूके सेट ने सही। ते मैं फ्रांस ते कितने को बंदे जड़े ने मुमताज भाई तुसी जड़े वो अपने जाहिर है कि मंडी बहुद्दीन की एक खासियत मैं वेखी है कि जिन एक बंदा अगर चला जाता है ना, अगर चोट दीना दी मिसाल ले लो तो चोट दीने च जड़े भी बंदा मैं नाँ नहीं लेंदा गए ने उन्होंने आलमोस्ट चोट दीना दे सारे बंदे जड़े उत्थे उस तो बाद मंडी बहाउद्दीन जड़े माशाल्लाह काफ़ी सारे बंदे जड़े ने वो जड़े ने वो बाहर मौजूद ने और उन्होंने कोशिश एक वसी दिली इनू आख्या जा सकता है कि अगर तुम एक जाते जे तो बाकी नाल लै जाते उन्होंने भी जिंदगी तब्दील हो जाए। तुम अज तक किन्ने को बंदे जड़े बाहर लैके गए हो सर? असल भाई इसका ये इंज होंगे ना जिस टाइम इटली है ना इटली दे विच एमीग्रेशन खुलती है उत्थे तुसी बंदे अप्लाई कर सकते हो उस तो बाद जेडे कोई भी बंदे जेडे इदे आने ने ना वो इस तरह ही आने कि तुसी उन्हां दी माली सपोर्ट करनी है तो उन्हां बंदे ने किसी बंदे दे थ्रू ही आना है जिस तरह बंदे आ रहे ने ना कोई वीजा लोगो आके आ रहे ने कोई डंकी दे राह आ रहे ने इस तरह ही नहीं आना है। लेकिन जड़ा है वो जड़े बंदे उत्थे सेट ने जिन्होंने अपने कारोबार ने इटली वेचे जिस तरह मेरा अपना उत्थे आई सैंडविच डिनर कबाब सही जिन कहते ने वो सी मैं बनाया वो उत्ते मैं दो बंदे अप्लाई किए सन लेकिन वो जो बंदे भी उत्थे किए वो आ गए अल्लाह किया तो उस तो बाद जो दूजे बंदे जी फैमिली तो लियानी है वो इस तरह लियानी उन्होंने सपोर्ट करनी है माली सपोर्ट करनी है तो उन्होंने उतो कोई बंदा ढूंढना तो मार्फती आना है नहीं अच्छा एक थोड़ी जी मैं वेखन वास जिहड़े जिन्हें वेख रहे हैं लोग जाहिर है कि इस चीज़ उत्ते दिलचस्पी लै रहे होंगे तो मैं उस सवाल उन्होंने दिलचस्पी को मद्देनजर रखते करना कि तुसी सपोज उत्थे एक बिजनेस शुरू किया है तो तुसी आखते जे कि जी मैं अपने पिंडों या अपने पाकिस्तान तो बंदे लियाना चाहते तो क्या आया कि वह गवर्नमेंट जी है वो थानू यही आखती कि साढ़े मकामी जो लोग ने तुसी वो भी अनइंप्लायमेंट बहुत ज़्यादा है साढ़े को प्रैफर करो कि साढ़े बंदे तुसी पहले रखो जो नैशनैलिटी होल्डर ऑलरेडी ने या जोड़े इतने ऑलरेडी लोग मौजूद ने। जी असद भाई अगे इस तरह होंदा सी ना इटली एक कोटा होंदा सी जिहड़ी भी एमीग्रेशन खोलते सन उसका एक कोटा हों जिसे पाकिस्तानियों भी उसका जरा हिस्सा मिलता है लेकिन हूँ काफ़ी साल हो गए हैं उस तो बाद वो बंद हो गया है जिदेज सीजनल एमीग्रेशन सीजनल होंगी है जड़े 6 महीने जिमीदारा का काम होंगे इस तरह की एमीग्रेशन खुलती आई उस भी बंदे आते रहे लेकिन कुछ रेस्टोरेंटा के आते रहे ने या होर भी घर के जोड़े कंटैक्ट होंगे सन वो देने ने मैंने घर वास्ते बंदा चाहिए वो बंदा आ जाता स लेकिन हूँ काफ़ी अरसे तो उन्होंने बंद कर दिते इटली वाले ने इस दफा हूँ इमीग्रेशन खुली है हूँ फिर बंद ने कोई जमा कराया मेरा ख्याल है हूँ मैंने पूरी इनफॉरमेशन नहीं इटली ते लेकिन पेपर जमा हुए ने इस दफा भी है हूँ कोई 3-4 महीने हो गए ज़्यादा हो गए सही अच्छा हूँ जोड़ा है वो माशाल्लाह हूँ तुम इस टाइम फ्रांस के अंदर जे और माशाल्लाह सैटल्ड है आलमोस्ट 97 तो लैके हूँ तक कर लो तो कुछ 23-24 साल बन जाते हैं। ये दसो कि तुसी मंडी बाउद्दीन के अंदर जिहड़ा एक तंजीम बनाई अपने गांव के अंदर उन्हें बहुत सारे फलाही काम कर रहे हो तो उनके हवाले नाल जरा गुफ्तगू करने हैं कि यह दसो कि यह ख्याल जिहड़ा है वो सोशल वेलफेयर का वो थोड़े जेहन च कदों आया कदों तुम्हें जेहन च ख्याल आया कि जिहड़े मेरे जिहड़े वसेब दे लोग ने उन्हां दी फलाह और बहबूद वास्ते सानू काम करना चाहिए। जी असद साहब मैं अगे पहले प्रोग्राम होया सी उहदे मैं जिक्र कीता सी साडे पिंड विच इंसान दोस्त वेलफेयर सोसाइटी इसी बिल्कुल छोटे छोटे सी उस टाइम बनी आई साडे तो जिहड़े वड्डे सन ना भाई कर लो या जिहड़े साडे तो वड्डे कर लो दोस्त सन बड़ी ते वो इंसान दोस्त वेलफेयर सोसाइटी अजे भी मौजूद है बकायदा रजिस्टर्ड है लेकिन वो फिर सही छोर जिहड़े सन सारे दोस्त तो चले गए कुछ अमेरिका चले गए कैनेडा चले गए कुछ सऊदी अरब वो सारी सोसाइटी उत्ते पेंडिंग हो गई हूँ उस तो बाद जिहड़ियां सोसाइटियां बनिया ने नासर बास्तर्ड साहब ने बनाई है या जिहड़े अब्दुल रऊफ गोंदल इन्होंने बनाइया ने इस तरह वेख के तो फिर जिहड़े साडे पिंड के लड़के सन जिहड़े पिछे आन उन्होंने मेरे नाल राबता किया असनैन मुड़ा है उसने राबता किया ते उन्हें कहा कि मुमताज भाई इस तरह जो साडा प्रोग्राम है
ਤੇ ਮੈਂ ਕਿਹਾ ਬਿਲਕੁਲ ਬੜਾ ਅੱਛਾ ਕੰਮ ਹੈ, ਤੁਸੀਂ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਸ਼ੁਰੂ ਕਰੋ। ਅਤੇ ਅੱਲਾ ਕੀਤਾ ਉਹ ਸ਼ੁਰੂ ਹੋਇਆ ਅਤੇ ਉਹ ਜਿਹੜਾ ਕੰਮ ਚੱਲ ਪਿਆ ਸੀ ਉਹਦੇ 'ਤੇ ਜਿਹੜਾ ਕਾਫੀ ਅੱਛਾ ਕੰਮ ਕਰ ਰਹੇ ਹਾਂ। ਮਤਲਬ ਥੋੜ੍ਹਾ ਥੋੜ੍ਹਾ ਜਿਹਾ ਜ਼ਰਾ ਆਪਣੇ ਤਨਜ਼ੀਮੀ ਕੰਮ ਦੇ ਹਵਾਲੇ ਨਾਲ ਦੱਸੋ ਕਿ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਇਸ ਟਾਈਮ ਕਰ ਚੁੱਕੇ ਹੋ ਆਪਣੇ ਜਿਹੜੀ ਇਸ ਤਨਜ਼ੀਮ ਦੇ ਜ਼ੇਰੇ ਸਾਇਆ। ਜੀ, ਅਸੀਂ ਸਭ ਤੋਂ ਪਹਿਲਾਂ ਜਦੋਂ ਸ਼ੁਰੂ ਕੀਤਾ ਨਾ ਕੰਮ, ਅਸਾਂ ਸਫਾਈ ਦਾ ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਸਫਾਈ ਦਾ ਕੰਮ ਸ਼ੁਰੂ ਕਰ ਰਿਹਾ, ਉਸ ਤੋਂ ਬਾਅਦ ਜਿਹੜਾ ਕਰੋਨਾ ਵਾਇਰਸ ਆ ਗਿਆ, ਅਸਾਂ ਉਹਦੇ ਮਾਸਕ ਐਂਡ ਸੈਨੀਟਾਈਜ਼ਰ ਉਹ ਪਿੰਡ ਵਿੱਚ ਪੂਰੇ ਤਕਸੀਮ ਕੀਤੇ। ਉਸ ਤੋਂ ਬਾਅਦ ਜਿਹੜਾ ਰਾਸ਼ਨ ਜਿਹੜਾ ਅਸਾਂ ਪੂਰੇ ਪਿੰਡ 'ਚੋਂ ਤਕਸੀਮ ਕੀਤਾ, ਜਿਹੜਾ ਤਕਰੀਬਨ ਜਿਹੜਾ ਨਹੀਂ ਕਰ ਲਓ 200 ਜਿਹੜਾ ਨਾ ਘਰ ਅਸੀਂ ਉਹਨਾਂ ਰਾਸ਼ਨ ਦਿੰਦੇ ਰਹੇ ਹਾਂ। ਅਤੇ ਜੇ 200 ਘਰ ਅਸਾਂ ਉਹਨਾਂ ਰਾਸ਼ਨ ਦਿੱਤਾ। ਉਸ ਤੋਂ ਬਾਅਦ ਮੈਡੀਕਲ ਕੈਂਪ ਲਗਵਾਇਆ। ਉਸ ਤੋਂ ਬਾਅਦ ਜਨਾਬ ਕਾਫੀ ਸਾਰੇ ਕੰਮ ਨੇ ਜਿਹੜੀ ਅਸੀਂ ਕਰ ਜਿਹੜਾ ਨਾ ਪੂਰੇ ਪਿੰਡ ਵਿੱਚ ਡੈਂਗੀ ਵਾਇਰਸ ਉਹਦਾ ਸਪਰੇਅ ਜਿਹੜਾ ਉਹ ਅਸਾਂ ਕੀਤਾ। ਕਬਰਸਤਾਨ 'ਚੋਂ ਅਸਾਂ ਸਪਰੇਅ ਕਰਾਇਆ। ਉਸ ਤੋਂ ਬਾਅਦ ਚਾਰ ਕਬਰਸਤਾਨ ਦੀ ਚਾਰ ਦੀਵਾਰੀ ਬਣਾਈ ਹੈ। ਵਾਟਰ ਜਿਹੜਾ ਵਾਟਰ ਪਲਾਂਟ ਹੁਣ ਪਿਛਲੇ ਪ੍ਰੋਗਰਾਮ 'ਚੋਂ ਮੈਂ ਤੁਹਾਨੂੰ ਦੱਸਿਆ ਸੀ ਉਹ ਸਾਡਾ ਚਾਲੂ ਹੋ ਗਿਆ ਹੈ। ਅਤੇ ਜਾਂ ਸਫਾਈ ਦਾ ਜਿਹੜਾ ਉਹ ਇਨਸ਼ਾਅੱਲਾ ਤਾਲਾ ਅਸੀਂ ਇਫਤਤਾਹ ਕਰ ਰਹੇ ਹਾਂ ਮੰਗਲ ਵਾਲੇ ਦਿਨ। ਉਹ ਅਸੀਂ ਜਿਹੜਾ ਨਾ ਉਸਦੇ ਵਾਸਤੇ ਅਸੀਂ ਇੱਕ ਰਕਸ਼ਾ ਲੋਡ ਰਕਸ਼ਾ ਅਤੇ ਡਰੰਮ ਵਗੈਰਾ ਜਿਹੜੇ ਨਾ ਅਸੀਂ ਉਸਦਾ ਅਰੇਂਜਮੈਂਟ ਕਰ ਰਹੇ ਹਾਂ। ਇਨਸ਼ਾਅੱਲਾ ਅੱਲਾ ਖੈਰ ਕਰੇਗਾ। ਅਸੀਂ ਦੋ ਤਿੰਨ ਦਿਨ ਮੈਂ ਵੇਖ ਰਿਹਾ 2 ਦਿਨ ਪਹਿਲੇ ਮੈਂ ਵੇਖ ਰਿਹਾ ਸੀ ਕਿ ਤੁਸੀਂ ਸ਼ੇਅਰ ਕੀਤਾ ਸੀ ਕਿ ਜਿਹੜੀ ਤੁਹਾਡੀ ਤਨਜ਼ੀਮ ਹੈ ਉਹਨਾਂ ਦੀ ਇੱਕ ਬੜੀ ਜ਼ਬਰਦਸਤ ਕਿਸਮ ਦੀ ਮੀਟਿੰਗ ਹੋ ਰਹੀ ਸੀ। ਜੀ ਜੀ ਬਿਲਕੁਲ, ਉਹ ਮੀਟਿੰਗ ਇਸ ਸਿਲਸਿਲੇ ਵਿੱਚ ਹੀ ਹੋਈ ਹੈ। ਅਸੀਂ ਮਹਾਨਾ ਮੀਟਿੰਗ ਕਰਨੇ ਹਰ ਮਹੀਨੇ ਵਿੱਚ ਅਸੀਂ ਇੱਕ ਮੀਟਿੰਗ ਕਰਨੇ ਹਾਂ ਜਿਹਦੇ ਵਿੱਚ ਅਸੀਂ ਓਵਰਸੀਜ਼ ਜਿਹੜੇ ਪਾਕਿਸਤਾਨੀ ਜਿਹੜੇ ਅਸੀਂ ਇੱਥੇ ਰਹਿੰਦੇ ਹਾਂ ਅਸੀਂ ਵੀ ਉਹਦੇ ਵਿੱਚ ਜਿਹੜਾ ਨਹੀਂ ਸਾਨੂੰ ਵੀ ਉਹ ਕਾਲ 'ਤੇ ਲੈ ਲੈਂਦੇ ਨੇ ਅਤੇ ਜਿਹੜੇ ਵੀ ਫੈਸਲੇ ਹੁੰਦੇ ਨੇ ਉਹ ਅਸੀਂ ਉਹਦੇ ਵਿੱਚ ਮੀਟਿੰਗ ਵਿੱਚ ਕਰ ਲਈਦੇ ਨੇ। ਸਹੀ, ਜ਼ਬਰਦਸਤ ਹੈ ਨਾ ਜਿਹੜਾ ਹੈ ਉਹ ਤਾਂ ਨੋ ਡਾਊਟ ਜਿਹੜਾ ਹੈ ਉਹ ਅਸੀਂ ਇਸ 'ਤੇ ਆਲਰੇਡੀ ਵੀ ਪ੍ਰੋਗਰਾਮ ਕਰ ਰਹੇ ਹਾਂ ਕਿ ਤੁਹਾਡੀ ਜਿਹੜੀ ਤਨਜ਼ੀਮ ਹੈ ਲੈਦਰ ਵੈਲਫੇਅਰ ਉਹ ਬਹੁਤ ਜ਼ਬਰਦਸਤ ਕੰਮ ਕਰ ਰਹੀ ਹੈ। ਹੁਣ ਥੋੜ੍ਹੇ ਜਿਹੇ ਗੱਲ ਕਰਨੀ ਆ ਸਿਆਸਤ ਦੇ ਹਵਾਲੇ ਨਾਲ। ਸਰ ਜਿਹੜਾ ਹੈ ਉਹ ਸਿਆਸਤ 'ਚ ਤੁਹਾਡੀ ਦਿਲਚਸਪੀ ਹੈ, ਤੁਹਾਡੇ ਵੱਡੇ ਭਾਈ ਜਿਹੜੇ ਨੇ ਉਹ ਵੀ ਮਕਾਮੀ ਸਤ੍ਹਾ 'ਤੇ ਜਿਹੜਾ ਹੈ ਉਹ ਉਹਨਾਂ ਕੋਲ ਇੱਕ ਅਹੁਦਾ ਸੀ, ਉਸ ਤੋਂ ਇਲਾਵਾ ਖਾਨਦਾਨ ਦੇ ਲਿਹਾਜ਼ ਦੇ ਨਾਲ ਵੀ ਜਿਹੜਾ ਤੂੰ ਤੁਹਾਡੀ ਸਿਆਸਤ ਨਾਲ ਵਾਬਸਤਗੀ ਹੈ, ਅਤੇ ਤੁਸੀਂ ਆਪਣੀ ਜ਼ਰਾ ਦਿਲਚਸਪੀ ਦੇ ਹਵਾਲੇ ਨਾਲ ਦੱਸੋ ਕਿ ਖਾਨਦਾਨ ਤਾਂ ਚਲੋ ਸਿਆਸਤ ਨਾਲ ਵਾਬਸਤਾ ਹੈ, ਉਹਨਾਂ ਨੂੰ ਦਿਲਚਸਪੀ ਹੈ, ਤੁਸੀਂ ਜ਼ਾਤੀ ਜ਼ਰਾ ਆਪਣੀ ਦਿਲਚਸਪੀ ਦੱਸੋ ਕਿ ਤੁਹਾਡੀ ਸਿਆਸਤ ਨਾਲ ਕਿੰਨੀ ਕੁ ਦਿਲਚਸਪੀ ਹੈ। ਜੀ ਬਿਲਕੁਲ, ਜਿਹੜਾ ਨਹੀਂ ਸਿਆਸਤ ਨਾਲ ਦਿਲਚਸਪੀ ਹੈ, ਮੇਰੇ ਬਹੁਤ ਹੀ ਅੱਛੇ ਦੋਸਤ ਨੇ, ਭਾਈ ਨੇ, ਪੀਰ ਤਾਰਕ ਯਕੂਬ ਰਜ਼ਵੀ ਸਾਹਿਬ ਅਤੇ ਅਸੀਂ ਉਹਨਾਂ ਦੇ ਸੰਗੀ ਸਾਥੀ ਹਾਂ। ਅਸੀਂ ਉਹਨਾਂ ਨਾਲ ਬਿਲਕੁਲ ਉਹਨਾਂ ਨੂੰ ਸਪੋਰਟ ਕਰੀਦਾ ਜਿਸ ਕਿਸਮ ਦੀ ਬੇਸ਼ੱਕ ਉਹ ਚਾਹੇ ਮੁਸਲਿਮ ਲੀਗ ਵਿੱਚ ਨੇ, ਅਸੀਂ ਉਹਨਾਂ ਨੂੰ ਸਪੋਰਟ ਕਰਨੇ ਆ ਜੀ। ਅਗਰ ਉਹ ਛੱਡ ਕੇ ਕਿਸੇ ਹੋਰ ਪਾਰਟੀ ਵਿੱਚ ਤੁਰ ਜਾਣਦੇ ਸੀ ਤਾਂ ਵੀ ਉਹਨਾਂ ਨਾਲ। ਬਾਕੀ ਜਿਹੜਾ ਕਿਉਂਕਿ ਉਹਨਾਂ ਦੇ ਨਾਲ ਯਾਰਾਨਾ ਹੈ, ਦੋਸਤੀ ਹੈ, ਮੁਹੱਬਤ ਹੈ, ਤਲਕ ਹੈ, ਜੀ ਯਾਰਾਨਾ ਸਾਡੇ ਭਾਈਆਂ, ਕੋਈ ਕੋਈ ਗਰਜ਼ ਨਹੀਂ ਕਿ ਕਿਹੜੀ ਪਾਰਟੀ ਨੇ, ਤੁਹਾਡਾ ਵੋਟ ਬੈਂਕ ਜਿੰਨਾ ਵੀ ਹੈ ਉਹ ਪੀਰ ਸਾਹਿਬ ਵਾਸਤੇ ਹੈ ਜੀ। ਕੋਈ ਬਿਲਕੁਲ ਜਿਹੜਾ ਨਹੀਂ ਜਿਹਦੇ ਸਾਨੂੰ ਪਾਰਟੀ ਨਾਲ ਕੋਈ ਤਲਕ ਨਹੀਂ, ਉਹਨਾਂ ਨਾਲ ਸਾਡਾ ਜਿਹੜਾ ਨੇ ਭਾਈਆਂ ਵਾਲਾ ਤਲਕ ਹੈ। ਅਤੇ ਬਾਕੀ ਜਿਹੜਾ ਮੇਰੇ ਵੱਡੇ ਭਾਈ ਨੇ ਸਰਫਰਾਜ਼, ਸਾਬਕ ਨੈਬ ਨਾਜ਼ਮ, ਉਹਨਾਂ ਦੇ ਬਹੁਤ ਅੱਛੇ ਦੋਸਤ ਨੇ ਹਾਜੀ ਇਮਤਿਆਜ਼ ਸਾਹਿਬ, ਹਾਜੀ ਚੌਧਰੀ ਇਮਤਿਆਜ਼ ਸਾਹਿਬ, ਅਤੇ ਮੇਰੀ ਵੀ ਉਹਨਾਂ ਨਾਲ ਬਹੁਤ ਅੱਛੀ ਹੁਣ ਵੀ ਮੁਲਾਕਾਤਾਂ ਹੋਈਆਂ ਨੇ। ਬਾਕੀ ਅਸੀਂ ਉਹਨਾਂ ਦੇ ਸਾਥੀਆਂ ਅਤੇ ਉਹ ਲਿਹਾਜ਼ਾ ਪੀ ਟੀ ਆਈ ਵਿੱਚ ਨੇ ਅਤੇ ਜਿਹੜੇ ਪੀਰ ਅਰੀ ਨੇ ਉਹ ਮੁਸਲਿਮ ਲੀਗ ਕਾਨੂੰਨ ਵਿੱਚ ਨੇ। ਤੁਹਾਨੂੰ ਪਤਾ ਜਿਹੜੀ ਸਾਡੀ ਪਿੰਡਾਂ ਦੀ ਸਿਆਸਤ ਹੈ ਨਾ, ਇਹਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਵਾ ਜਿਹੜਾ ਉੱਤੇ ਪਾਰਟੀ ਕੌਣ ਹੈ, ਇਹ ਵੇਖਣਾ ਵਾ ਥੱਲੇ ਜਿਹੜਾ ਸਾਡੇ ਤਲੱਕੀ ਦੇ ਨਾਲ ਅੱਛੇ ਨੇ। ਜ਼ਾਹਿਰ ਹੈ ਕਿ ਉਹਦੇ ਜਿਹਦੇ ਨਾਲ ਤੁਹਾਡਾ ਵਸੇਬ ਹੈ, ਮਰਨ ਪਰਨ ਹੈ, ਜਿਹਨਾਂ ਨਾਲ ਤੁਹਾਡੇ ਤਲਕਾਤ ਨੇ, ਉਹ ਤੁਹਾਡੇ ਮਤਲਬ ਉਹ ਤੁਸੀਂ ਤਾਂ ਉਹਨਾਂ ਨੂੰ ਸਪੋਰਟ ਕਰਨਾ ਚਾਹੇ ਉਹ ਕਿਸੇ ਵੀ ਪਾਰਟੀ ਦੇ ਅੰਦਰ ਹੋਣ ਜੀ, ਕਿਸੇ ਵੀ ਪਾਰਟੀ ਵਿੱਚ ਹੋਣ। ਸਹੀ ਹੈ। ਤਾਂ ਅਸੀਂ ਇਹ ਦੱਸੋ, ਇੱਕ ਹੋਰ ਜਿਹੜਾ ਇਹ ਦੱਸੋ ਕਿ ਮਤਲਬ ਗੁਜ਼ਿਸ਼ਤਾ 28 ਸਾਲ ਜਿਹੜੇ ਮਤਲਬ 2.5 ਸਾਲ ਹੋ ਗਏ ਨੇ ਪਾਕਿਸਤਾਨ ਜਿਹੜਾ ਤਹਿਰੀਕ ਇਨਸਾਫ ਦੀ ਹਕੂਮਤ ਹੈ ਔਰ ਤਬਦੀਲੀ ਦੇ ਨਾਰਿਆਂ 'ਤੇ ਇਹ ਆਈ ਸੀ ਔਰ ਤੁਸੀਂ ਲੋਕ ਜਿੰਨੇ ਵੀ ਓਵਰਸੀਜ਼ ਦੇ ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਹੈ ਉਹ ਸਪੋਰਟ ਕੀਤਾ, ਬਹੁਤ ਸਾਰੇ ਫੰਡ ਇਹਨਾਂ ਨੂੰ ਦਿੱਤੇ, ਉਸ ਤੋਂ ਇਲਾਵਾ ਜਿਹੜਾ ਹੈ ਉਹ ਹੁਣ ਮੈਨੂੰ ਇਹ ਦੱਸੋ ਕਿ ਓਵਰਸੀਜ਼ ਵਾਲੇ ਜਿਹੜੇ ਨੇ ਇਹ ਇਮਰਾਨ ਖਾਨ ਦੀ ਹਕੂਮਤ ਤੋਂ ਮੁਤਮੈਨ ਹੈ ਜਾਂ ਨਹੀਂ? ਜੀ ਅਸਦ ਸਾਹਿਬ, ਪਤਾ ਕੀ ਹੈ, ਅਸੀਂ ਜਿਹੜੇ ਓਵਰਸੀਜ਼ ਸੀ ਨਾ ਇੱਥੇ ਪਾਕਿਸਤਾਨੀ ਜਿਹੜੇ ਵੀ ਆਏ, ਸਾਨੂੰ ਬੜਾ ਸ਼ੌਕ ਸੀ ਤਬਦੀਲੀ ਦਾ ਅਤੇ ਇਹਨਾਂ ਦੀ ਉਂਝ ਵੈਸੇ ਸ਼ੌਕ ਲੈ ਗਿਆ ਹੁਣ, ਇਸ ਵਜ੍ਹਾ ਤੋਂ ਬਾ ਜਿਹੜਾ ਹੁਣ ਵੀ ਚਲੋ
ਜੀ ਹਾਂ, ਇਹਨਾਂ ਨੂੰ ਸ਼ੌਕ ਹੁਣ ਲਿਆ ਗਿਆ ਤਬਦੀਲੀ ਦਾ। ਇਸ ਵਜ੍ਹਾ ਤੋਂ ਬਾ ਜਿਹੜਾ ਅਸੀਂ ਚਲੋ ਇੱਥੇ ਪੈਸੇ ਕਮਾਉਂਦੇ ਹਾਂ, ਅਸੀਂ ਪਿੱਛਾ ਗੱਲਨੇ ਹਾਂ, ਸਾਡੇ ਘਰ ਵਾਲੇ ਜਾਂ ਜਿਹੜੇ ਵੀ ਦੋਸਤ ਨੇ ਜਿਨ੍ਹਾਂ ਦੇ ਬਾਹਰ ਰਹੇ ਨੇ ਉਹ ਆਪਣਾ ਗੁਜ਼ਾਰਾ ਕਰ ਲੈਂਦੇ ਨੇ। ਲੇਕਿਨ ਜਿਹੜੇ ਬੰਦੇ ਵੇਖਣਾ ਇਹ ਚਾਹੀਦਾ ਵਾ ਇਸ ਟਾਈਮ ਪੈਟਰੋਲ ਦੀ ਕੀ ਕੀਮਤ ਹੈ, ਚੀਨੀ ਦੀ ਕੀ ਕੀਮਤ ਹੈ, ਇਹ ਜਿਹੜੀਆਂ ਚੀਜ਼ਾਂ ਨੇ ਇਹ ਹਰ ਚੀਜ਼ ਵੇਖਣਾ ਚਾਹੀਦਾ, ਬਿਜਲੀ ਦਾ ਕਿਤਨਾ ਬੁਰਾ ਨੇ। ਹੁਣ ਮੈਂ ਤੁਹਾਨੂੰ ਮਜ਼ੇ ਦੀ ਇੱਕ ਗੱਲ ਦੱਸਾਂ, ਪਿੱਛੇ ਗੱਲ ਹੋਈ ਇਹ ਜਨ ਬਿਜਲੀ ਦਾ ਜਿਹੜਾ ਉਹ ਮਸਲਾ ਬਣਿਆ ਵਾਵਡਾ ਦਾ, ਉਹ ਬਿਜਲੀ ਚਲੀ ਗਈ। ਉਸ ਤੋਂ ਬਾਅਦ ਇੱਥੇ ਅਸੀਂ ਅਕਸਰ ਪ੍ਰੋਗਰਾਮ ਅਸੀਂ ਸਾਰੇ ਸੁਣਨੇ ਆ ਜਿਹੜੇ ਏ ਆਰ ਵਾਈ 'ਤੇ ਲੱਗਦੇ ਨੇ, ਅਤੇ ਉਹ ਇੱਕ ਮਿਨਿਸਟਰ ਆਇਆ ਉਹ ਕਹਿੰਦਾ ਇਹ ਜਿਹੜਾ ਬਿਜਲੀ ਗਈ ਹੈ ਨਾ, ਜਿਹੜਾ ਇਹ ਮਸਲਾ ਬਣਿਆ ਇਹਦੇ ਵਿੱਚ ਵੀ ਨਵਾਜ਼ ਸ਼ਰੀਫ ਦਾ ਗੁਨਾਹ ਹੈ। ਉਹ ਮੇਰਾ ਛੋਟਾ ਜਿਹਾ ਬੱਚਾ ਹੈ, ਉਹ ਹਾਲਾਂਕਿ ਪੈਦਾ ਵੀ ਇੱਥੇ ਹੋਏ ਨੇ, ਉਹਨਾਂ ਨੂੰ ਪਤਾ ਵੀ ਕੋਈ ਪਾਕਿਸਤਾਨੀ ਸਿਆਸਤ ਦਾ ਨਾ, ਉਹਨਾਂ ਨੇ ਇਤਨੀ ਜ਼ੁਬਾਨ ਆਉਂਦੀ ਹੈ, ਉਹ ਮੈਨੂੰ ਕਹਿੰਦਾ ਪਾਪਾ ਇਹ ਝੂਠ ਬੋਲ ਰਿਹਾ। ਮੈਂ ਆਖਿਆ ਕਿਵੇਂ ਬੱਚਾ ਝੂਠ ਬੋਲ ਰਿਹਾ? ਕਹਿੰਦਾ ਇਹ ਨਵਾਜ਼ ਸ਼ਰੀਫ ਤੇ ਲੰਡਨ ਨੇ ਬੈਠੇ ਆ, ਉਸ ਕਿਵੇਂ ਬਿਜਲੀ ਚੋਰੀ ਕਰ ਲਈ ਹੈ? ਮੈਂ ਆਖਿਆ ਬੱਚਾ ਇਹ ਸੁਣਦੇ ਨੇ ਤੇ ਤਾਂ ਵੀ ਇਹਨਾਂ ਨਵਾਜ਼ ਸ਼ਰੀਫ ਨਜ਼ਰ ਆਉਂਦਾ, ਇਹ ਇੰਝ ਹੀ ਆਉਂਦੇ ਨੇ ਬਾ ਜਿਹੜਾ ਨਹੀਂ ਹਰ ਸ਼ਾ ਉਹ ਹੀ ਲੈ ਗਿਆ, ਬੇਸ਼ੱਕ ਉਹ ਇੱਥੇ ਨਹੀਂ ਵੀ, ਤੇ ਹੁਣ 3 ਸਾਲ ਹੋਣੇ ਵਾਲੇ ਨੇ। ਜੀ ਹਰ ਕੰਮ ਨਵਾਜ਼ ਸ਼ਰੀਫ ਦੇ ਖਾਤੇ 'ਚ, ਬਗੈਰ ਪ੍ਰੈਸ ਕਾਨਫਰੰਸ ਕਰਨੇ ਤੋਂ ਹੋਰ ਕੰਮ ਹੀ ਕੋਈ ਨਹੀਂ ਉਹਨਾਂ ਨੇ। ਸਾਰਾ ਦਿਨ ਜਿਸ ਟਾਈਮ ਟੀਵੀ ਆਨ ਕਰੋ ਇੱਕ ਜਾਂਦਾ, ਦੂਜਾ ਆ ਜਾਂਦਾ, ਦੂਜਾ ਜਾਂਦਾ, ਤੀਜਾ ਆ ਜਾਂਦਾ, ਬਗੈਰ ਪ੍ਰੈਸ ਕਾਨਫਰੰਸ ਤੋਂ ਕਰਨੇ ਤੋਂ ਹੋਰ ਕੰਮ ਹੀ ਕੋਈ ਨਹੀਂ। ਜਿਤਨਾ ਇਹ ਟੀਵੀ 'ਤੇ ਬੈਠੇ ਨੇ ਇਤਨਾ ਇਹ ਕੰਮ ਕਰਨ, ਤਾਂ ਮੁਲਕ ਕਦਾਈਓ ਟੁਰ ਜਾਵੇ, ਇਹਨਾਂ ਤਬਾਹੀ ਕਰ ਛੱਡੀ ਹੈ ਮੁਲਕ ਦੀ। ਜੀ ਆਵਾਮ ਜਿਹੜੀ, ਆਵਾਮ ਨੂੰ ਹੁਣ ਬਿਲਕੁਲ ਪਤਾ ਲੱਗ ਗਿਆ, ਆਵਾਮ ਸਾਰਾ ਕੁਝ ਜਾਣਦੀ ਹੈ। ਅਸਲ 'ਚ ਤੁਸੀਂ ਕਿਸੇ ਪਿੰਡ ਵਿੱਚ ਟੁਰ ਜਾਓ ਨਾ, ਅੱਗੇ ਜਿਸ ਟਾਈਮ ਪਹਿਲੋ ਬੰਦਿਆਂ ਨੂੰ ਬੜਾ ਸ਼ੌਕ ਸੀ ਤਬਦੀਲੀ ਦਾ, ਆਉਂਦੇ ਸਨ ਬਾ ਇਮਰਾਨ ਖਾਂ ਆਵੇਗਾ ਕੁਝ ਕਰ ਜਾਏਗਾ। ਲੇਕਿਨ ਮੈਂ ਉਸ ਟਾਈਮ ਵੀ ਇਹ ਆਉਂਦਾ ਸੀ ਬਾ ਜੀ ਇਹ ਜੋ ਕੁਝ ਕਰਨਾ ਜੇ ਆਪਣਾ ਆਪ ਹੀ ਕਰਨਾ, ਇਮਰਾਨ ਖਾਂ ਆ ਕੇ ਰੋਟੀ ਕੋਈ ਨਾ ਦੇਣੀ ਦੁਆਨ, ਅਤੇ ਉਹ ਜਿਹੜਾ ਹੁਣ ਸਾਰਾ ਸ਼ੌਕ ਲੱਗ ਗਿਆ। ਜਿਸ ਟਾਈਮ ਅਸਰ ਸਾਹਿਬ ਇੱਕ ਵੱਡਾ ਪਤਾ ਮੇਨ ਪ੍ਰੋਬਲਮ ਕੀ ਹੈ, ਜਿਸ ਟਾਈਮ ਤੁਸੀਂ ਜਾਣਦੇ ਹੋ ਜਿਹੜੇ ਓਵਰਸੀਜ਼ ਤੋਂ ਜਾਂਦੇ ਨੇ ਬੰਦੇ, ਮਿਸਾਲ ਤੌਰ 'ਤੇ ਅਮੈਰੀਕਾ ਤੋਂ ਜਾਂਦੇ ਨੇ, ਕੈਨੇਡਾ ਤੋਂ ਜਾਂਦੇ ਨੇ, UK ਤੋਂ ਜਾਂਦੇ ਨੇ, ਉਹ ਉੱਥੇ ਰਹਿੰਦੇ ਹੀ ਨਹੀਂ, ਉਹਨਾਂ ਨੇ ਇਹਨੇ 30-30, 40-40 ਸਾਲ ਇੱਥੇ ਹੋ ਗਏ ਨੇ ਬਾਹਰ। ਜਿਸ ਟਾਈਮ ਉਹ ਜਾਂਦੇ ਨੇ ਜਾ ਕੇ ਉਹ ਮਿਨਿਸਟਰੀਆਂ ਲੈ ਲੈਂਦੇ ਨੇ, ਉਹਨਾਂ ਨੂੰ ਪਾਕਿਸਤਾਨੀ ਆਵਾਮ ਨਾਲ ਕਿਹੜੀ ਦਿਲਚਸਪੀ ਹੈ? ਉਹ ਤਾਂ ਦਿਹਾੜੀਆਂ ਲਾਉਣ ਜਾਂਦੇ ਨੇ, ਆਪਣੀਆਂ ਦਿਹਾੜੀਆਂ ਲਾਈਆਂ, ਉਸ ਤੋਂ ਬਾਅਦ ਆਪਣਾ ਬੈਗ ਬੰਨਿਆ। ਜਿਸ ਤਰ੍ਹਾਂ ਸ਼ੌਕਤ ਅਜ਼ੀਜ਼ ਗਿਆ ਸੀ, ਪਤਾ ਡਵਾਨ ਮੁਸ਼ਰਫ ਦੌਰ 'ਚ ਸ਼ੌਕਤ ਅਜ਼ੀਜ਼ ਗਿਆ ਸੀ, ਉਸ ਤੋਂ ਬਾਅਦ ਅੱਜ ਤੱਕ ਵੇਖਿਆ ਉਹਨੂੰ ਪਾਕਿਸਤਾਨ ਵਿੱਚ? ਸ਼ੌਕਤ ਅਜ਼ੀਜ਼ ਵੇਖ ਲਓ, ਉਹ ਆਪਣਾ ਬੈਗ ਬਣਿਆ ਉਹ ਟੁਰ ਗਏ ਨੇ, ਉਸ ਤੋਂ ਬਾਅਦ ਨਾ ਕਿਸੇ ਟੀਵੀ ਚੈਨਲ ਤੇ ਆਏ ਨੇ, ਨਾ ਪਾਕਿਸਤਾਨ ਗਏ ਨੇ, ਚਾਹੇ ਸਲਾਬ ਆਵੇ, ਜ਼ਲਜ਼ਲਾ ਆਵੇ, ਜੋ ਕੁਝ ਵੀ ਆਵੇ, ਕੋਈ ਉਹਨਾਂ ਨੇ ਪਾਕਿਸਤਾਨ ਨਾਲ ਦਿਲਚਸਪੀ ਨਹੀਂ। ਇਸ ਤਰ੍ਹਾਂ ਹੀ ਹੁਣ ਜਿਹੜੇ ਮਿਨਿਸਟਰ ਆਏ ਨੇ, ਇਹਨਾਂ ਨੂੰ ਕੋਈ ਪਾਕਿਸਤਾਨ ਨਾਲ ਦਿਲਚਸਪੀ ਨਹੀਂ। ਜਿਹੜੇ ਮਕਾਮੀ ਲੀਡਰ ਨੇ, ਜਿਹੜੇ ਉੱਥੋਂ ਦੇ ਵੋਟਰ ਨੇ, ਜਿਹੜੇ ਉਹਨਾਂ ਨੂੰ ਜਾਣਦੇ ਨੇ ਬੰਦਿਆਂ ਨੇ, ਹਰ ਵਕਤ ਉਹਨਾਂ ਦੇ ਦੁੱਖ ਦੇ ਵਿੱਚ ਗਮੀ ਸ਼ਾਦੀ ਵਿੱਚ ਸ਼ਰੀਕ ਨੇ, ਵੋਟ ਵੀ ਉਹਨਾਂ ਨੂੰ ਦੇਣਾ ਚਾਹੀਦਾ। ਜਿਹੜੇ ਆ ਬਾਹਰ ਜਾਂਦੇ ਨੇ ਨਾ, ਜਿਹੜੇ ਆ ਬਾਹਰ ਉਹ ਬੈਗ ਲੈ ਕੇ ਜਾਂਦੇ ਨੇ, ਅਤੇ ਉਸ ਵਕਤ ਵਕਤੀ ਤੌਰ 'ਤੇ ਪੈਸਾ ਲਾਇਆ ਅਤੇ ਲਾ ਕੇ ਅਤੇ ਵੋਟ ਖਰੀਦੇ, ਅਤੇ ਉਸ ਤੋਂ ਬਾਅਦ ਇਹ ਆਪਣਾ ਉਰਾ ਆ ਜਾਂਦੇ ਨੇ। ਅਤੇ ਇਸ ਤੋਂ ਬਾਅਦ ਜਿਹੜਾ ਇਹ ਜਿਹੜਾ ਨਹੀਂ, ਅਸਰ ਸਾਹਿਬ ਇਹਨਾਂ ਅਸਲ 'ਚੋਂ ਸਿਆਸਤ ਪਾਕਿਸਤਾਨ ਦੀ ਜਿਹੜੀ ਨਾ ਉਹ ਖਰਾਬ ਕਰ ਛੱਡੀ ਹੈ। ਪੈਸਾ ਲੈ ਕੇ ਜਾਂਦੇ ਜਿਹੜੇ ਉੱਥੋਂ ਵਾਲੇ ਸਿਆਸੀ ਨੇ, ਉਹਨਾਂ ਵਿਚਾਰਿਆਂ ਨੇ ਇਹਦੇ ਜੇ ਅਗਰ ਉਹ ਕਰਪਸ਼ਨ ਨਾ ਕਰਨ ਤਾਂ ਇਹ ਜਿਹੜੇ ਪੈਸੇ ਲੈ ਕੇ ਜਾਂਦੇ ਨੇ, ਉਹਨਾਂ ਪੈਸੇ ਕਿਦੋਂ ਲੈਣੇ ਨੇ? ਜਿਹੜੇ ਆਵਾਮ ਨੂੰ ਇਹ ਦਿੰਦੇ ਨੇ, ਹੁਣ ਸਾਡੇ ਆਪਣੇ ਹਲਕੇ ਵਿੱਚ ਇਤਨਾ ਪੈਸਾ ਹੈ ਪਿਛਲੇ ਤਕਸੀਮ ਹੋਇਆ, ਹੁਣ ਹਾਜੀ ਇਮਤਿਆਜ਼ ਸਾਹਿਬ ਨੇ, ਉਹਨਾਂ ਇਤਨਾ ਪੈਸਾ ਕਿਦੋਂ ਲੈਣਾ ਹੈ? ਦੂਸਰੇ ਉਹਦੇ ਮੁਕਾਬਲੇ ਤੇ ਜਿਹੜੇ ਆਏ ਸਨ ਕੈਂਡੀਡੇਟ, ਉਹਨਾਂ ਨੇ ਪੈਸਾ ਤਕਸੀਮ ਕੀਤਾ ਬਹੁਤ ਜ਼ਿਆਦਾ, ਅਤੇ ਉਹ ਹਾਜੀ ਇਮਤਿਆਜ਼ ਸਾਹਿਬ ਸ਼ਰੀਫ ਆਦਮੀ ਸਨ, ਲੇਕਿਨ ਉਹਨਾਂ ਇਲੈਕਸ਼ਨ ਵਿਨ ਕੀਤਾ। ਇਸ ਵਜ੍ਹਾ ਤੋਂ ਕਿ ਉਹ ਹਰ ਬੰਦੇ ਦੇ ਗਮੀ ਸ਼ਾਦੀ ਅਤੇ ਦੁੱਖ ਵਿੱਚ ਉਹ ਸ਼ਰੀਕ ਹੁੰਦੇ ਨੇ। ਇਹ ਜਿਹੜਾ ਸਾਡੀ ਆਵਾਮ ਨੂੰ ਵੀ ਸੋਚਣਾ ਚਾਹੀਦਾ, ਇਹ ਜਿਹੜੀਆਂ ਚੀਜ਼ਾਂ ਨਾ, ਅਸਰ ਸਾਹਿਬ ਸਾਡਾ ਪੰਜਾਬੀ ਦਾ ਨਾ ਇੱਕ ਕਹਾਵਤ ਹੈ, ਜਿਸ ਬਾਰਿਸ਼ ਹੁੰਦੀ ਹੈ ਨਾ ਸੋਨਭਦਰ ਵਿੱਚ, ਅਤੇ ਜਿਹੜੇ ਉਹ ਡੱਡੂ ਹੁੰਦੇ ਨੇ ਉਹ ਆ ਜਾਂਦੇ ਨੇ, ਉਹਨਾਂ ਦੇ ਬੰਨੀਆਂ ਦੇ ਨਿਕਲ ਆਉਂਦੇ ਨੇ, ਉਹ ਆਵਾਜ਼ਾਂ ਲਗਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਹੀ ਇਲੈਕਸ਼ਨ ਹੈ, ਜਿਸ ਤਰ੍ਹਾਂ ਐਲਾਨ ਹੁੰਦਾ ਜਾਂਦਾ ਹੈ ਨਾ, ਇਹ ਆ ਕੋਲੋਂ ਬਣੇ ਉਹ ਆ ਜਾਂਦੇ ਨੇ ਬੰਦੇ,
ਜਿਹੜੇ ਆ ਯੂਰਪਾਂ ਵਿੱਚੋਂ ਜਿਹੜੇ ਅਮਰੀਕਾ ਤੋਂ ਹਰ ਮੌਸਮੀ ਡੱਡੂ ਨੇ ਉਹ ਆ ਕੇ ਜਨਾਬ ਪਾਰਟਿਸਪੇਟ ਕਰਨੇ ਸ਼ੁਰੂ ਕਰ ਦਿੰਦੇ ਨੇ। ਜੀ ਪਾਰਟਿਸਪੇਟ ਆ ਕੇ ਸ਼ੁਰੂ ਕਰ ਦਿੰਦੇ ਨੇ, ਵਾਅਦਾ ਲਗਣੀਆਂ ਸ਼ੁਰੂ ਕਰ ਦਿੰਦੇ ਨੇ, ਆ ਜਾਓ ਇਸ ਵੀ ਪਿੰਡ 'ਚੋਂ ਆ ਗਏ ਹਾਂ। ਇਹ ਇਸ ਤਰ੍ਹਾਂ ਦੇ ਸਾਰੋ ਦੀ ਵਜ੍ਹਾ ਵੇ ਕਿ ਉਹਨਾਂ ਕੋਲ ਦੇਖੋ ਗੱਲ ਇਹ ਵੇ ਕਿ ਪਾਕਿਸਤਾਨ ਦਾ ਕਲਚਰ ਇਹੋ ਜਿਹਾ ਹੈ ਕਿ ਤੁਹਾਡੇ ਕੋਲ ਪੈਸਾ ਤੇ ਤੁਸੀਂ ਸਮਝਦੇ ਜੇ ਕਿ ਅਸੀਂ ਜਿਹੜਾ ਹੈ ਉਹ ਪੈਸੇ ਦੇ ਨਾਲ ਵੋਟ ਖਰੀਦ ਲਵਾਂਗੇ, ਬਲਕਿ ਸਰ ਥੋੜ੍ਹਾ ਜਿਹਾ ਅਗਰ ਹਕੀਕਤ ਜਿਹੜੀ ਉਹ ਬੜੀ ਤਲਖ ਹੁੰਦੀ ਹੈ ਕਿ ਮਸ਼ਹੂਰ ਤਾਂ ਇਹ ਵੇ ਕਿ ਪਾਕਿਸਤਾਨ ਦੀ ਜਿਹੜੀ ਆਵਾਮ ਹੈ ਅਗਰ ਪੰਜਾਬ ਵਾਲਿਆਂ ਦੀ ਗੱਲ ਕੀਤੀ ਜਾਏ ਤਾਂ ਇਹ ਤੇ ਬਿਰਿਆਨੀ ਦੀ ਪਲੇਟ ਅਤੇ ਨਾਨ ਜਿਹੜਾ ਹੈ ਉਹਨਾਂ ਦੇ ਵੋਟ ਜਿਹੜੇ ਉਹ ਦੇ ਦਿੰਦੇ ਨੇ। ਜੀ ਅਸਰ ਸਾਹਿਬ ਇਹੀ ਗੱਲ ਹੈ ਨਾ, ਜਿਹੜਾ ਇਹ ਜਾਂਦੇ ਨੇ ਜਾ ਕੇ ਅਤੇ ਪੈਸਾ ਲਾਉਂਦੇ ਨੇ, ਹੁਣ ਬਿਰਿਆਨੀ ਦੀ ਪਲੇਟ ਜਾਂ ਨਾਨ 'ਤੇ ਨਹੀਂ ਕੰਮ ਰਹਿ ਗਿਆ, ਹੁਣ ਤਾਂ ਹਜ਼ਾਰਾਂ 'ਤੇ ਟੁਰ ਗਿਆ, ਹੁਣ ਹਜ਼ਾਰਾਂ 'ਤੇ ਟੁਰ ਗਿਆ। ਬਲਕਿ ਜਿਹੜੇ ਹੁਣ ਜਿਹੜੇ ਇਲੈਕਸ਼ਨ ਹੋਣੇ ਕਰਨੇ ਨਾ ਬਲਦਿਆਤੀ, ਇਹਦੇ ਵਿੱਚ ਇਸ ਤਰ੍ਹਾਂ ਵੀ ਹੋਣਾ ਬੰਦਿਆਂ ਉਮਰੇ ਦੀਆਂ ਟਿਕਟਾਂ ਵੀ ਤਕਸੀਮ ਕਰਨੀਆਂ ਨੇ, ਜਿਸ ਤਰ੍ਹਾਂ ਇਹ ਬੰਦਿਆਂ ਕੋਲ ਪੈਸਾ ਆ ਗਿਆ ਨਾ, ਅਤੇ ਇਹ ਬੜਾ ਮੁਸ਼ਕਲ ਕੰਮ ਹੋ ਗਿਆ, ਬਹੁਤ ਜ਼ਿਆਦਾ ਜਿਹੜਾ ਨਹੀਂ। ਹੁਣ ਤੁਸੀਂ ਵੇਖ ਲਓ ਇਲੈਕਸ਼ਨ ਅਨਾਊਂਸ ਹੁੰਦਾ ਹੈ, ਇਸ ਟਾਈਮ ਕੋਈ ਵੀ ਇਲੈਕਸ਼ਨ ਤੋਂ ਬਗੈਰ ਜਿਹੜੇ 5 ਸਾਲ ਨੇ ਜਾਂ ਬਲਦਿਆਤੀ ਇਲੈਕਸ਼ਨ ਤੋਂ ਬਗੈਰ ਕੋਈ ਫੋਤਗੀ ਹੁੰਦੀ ਹੈ, ਕੋਈ ਬੰਦਾ ਜਿਹੜਾ ਨਹੀਂ ਉਹਦੇ ਜਨਾਜ਼ੇ 'ਤੇ ਫਾਤਿਹਾ ਦਰੂਦ 'ਤੇ ਜਿਹੜੇ ਅਬਾਰ ਹੋ ਗਏ ਹਨ, ਕੋਈ ਬੰਦਾ ਉਹਦੇ ਜਾਂਦੇ ਨਹੀਂ। ਜਿਹੜੇ ਉੱਥੋਂ ਵਾਲੇ ਮਕਾਮੀ ਲੀਡਰ ਨੇ ਉਹ ਤਾਂ ਵਿਚਾਰੇ 'ਚ ਧੁੱਪ ਹੈ, ਗਰਮੀ ਹੈ, ਸਰਦੀ ਹੈ, ਉਹ ਹਾਜ਼ਰੀ ਲਵਾਉਣੀ ਹੀ ਲਵਾਉਣੀ ਹੈ। ਜਿਹੜੇ ਇੱਥੋਂ ਵਾਲੇ ਨੇ ਇਹਨਾਂ ਜਿੱਦ ਵੇਲੇ ਇਲੈਕਸ਼ਨ ਹੋਣਾ ਉਸ ਟਾਈਮ ਹੀ ਨਜ਼ਰ ਆਉਣਾ, ਉਹਦੀ ਬਗੈਰ ਇਹਨਾਂ ਨਜ਼ਰ ਕੋਈ ਨਹੀਂ ਆਉਣਾ। ਉਸ ਟਾਈਮ ਇਹ ਜਾਣ ਕੇ ਪੈਸਾ ਇਹਨਾਂ ਕੋਲ ਹੋਵੇਗਾ, ਇਹ ਜਾ ਕੇ ਬਿਰਿਆਨੀ ਦੇਣ ਜੋ ਮਰਜ਼ੀ ਨੇ ਦੇਣ ਉਹ ਫਿਰ। ਸਹੀ ਨਹੀਂ ਉਹ ਤਿੰਨ ਜੀ ਗੱਲ ਤੁਸੀਂ ਸਹੀ। ਅੱਛਾ ਇਹ ਦੱਸੋ ਕਿ ਤੁਸੀਂ ਕੀ ਸਮਝਦੇ ਪ੍ਰੋਗਰਾਮ ਦੇ ਐਂਡ ਤੇ ਪਹੁੰਚਣਾ, ਕੋਈ ਹੈ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਐਸੀ ਗੱਲ ਕਿ ਜਿਹੜੀ ਤੁਸੀਂ ਆਪਣੇ ਵੇਖਣ ਵਾਲੇ ਨੂੰ ਦੱਸਣਾ ਚਾਹੋਗੇ? ਜੀ ਮੈਂ ਤੇ ਅਸਰ ਸਾਹਿਬ ਇਹ ਗੱਲ ਕਰਨਾ ਵਾ, ਤੁਸੀਂ ਜਿਹੜੇ ਸੀ ਆਪਣੇ ਓਵਰਸੀਜ਼ ਆ, ਜਿਹੜੇ ਮਿਸਾਲ ਤੌਰ 'ਤੇ ਅਸੀਂ ਇਹਨਾਂ ਵਿੱਚ ਆ ਗਏ ਹਾਂ ਸੁਸਾਇਟੀਆਂ ਵਿੱਚ ਜਿਹੜੀਆਂ ਅਸੀਂ ਉੱਥੇ ਵੈਲਫੇਅਰ ਸੁਸਾਇਟੀਆਂ ਬਣਾ ਰਹੇ ਹਾਂ, ਹਾਲਾਂਕਿ ਸਾਨੂੰ ਵੀ ਬੜੀ ਮੁਸ਼ਕਲਾਂ ਹੁੰਦੀਆਂ ਪਈਆਂ ਨੇ। ਇਸ ਵਜ੍ਹਾ ਤੋਂ ਵਾ ਜਿਸ ਟਾਈਮ ਅਸੀਂ ਕੰਮ ਕਰਨੇ ਹਾਂ ਨਾ ਕੋਈ ਵੀ ਅਸਰ ਸਾਹਿਬ, ਅਤੇ ਉੱਥੇ ਵਾਲੇ ਜਿਹੜੇ ਮਕਾਮੀ ਬੰਦੇ ਅੱਗੇ ਰਹਿੰਦੇ ਪਏ ਨੇ ਉਹ ਵਿੱਚ ਜ਼ਿਆਦਾਤਰ ਇਹ ਸਮਝਦੇ ਨੇ ਪਤਾ ਨਹੀਂ ਨਾ ਇਲੈਕਸ਼ਨ ਲੜਨਾ, ਇਲੈਕਸ਼ਨ ਵਾਸਤੇ ਵੋਟ ਪੈ ਬਣਾਉਂਦੇ ਨੇ। ਸਾਡਾ ਹਾਲਾਂਕਿ ਕੋਈ ਇਹੋ ਜਿਹਾ ਜ਼ਹਿਨ ਨਹੀਂ ਕਿਸੇ ਕਿਸਮ ਦਾ, ਅਸੀਂ ਤਾਂ ਹਿੰਦੁਸਤਾਨੀ ਹਮਦਰਦੀ ਦੇ ਤਹਿਤ ਅਸੀਂ ਆਪਣਾ ਕੰਮ ਕਰਨੇ ਹਾਂ, ਵੇਖਦੇ ਹਾਂ ਬਸ ਸਾਡਾ ਪਿੰਡ ਹੈ, ਗਾਓ ਹੈ, ਇਹਦੇ ਵਿੱਚ ਇਹ ਚੀਜ਼ ਸਾਨੂੰ ਚਾਹੀਦੀ ਹੈ, ਇਹ ਕਰਨਾ ਚਾਹੀਦਾ। ਅਤੇ ਇਹ ਜਿਹੜਾ ਖੈਫੀਅਤ ਰੱਖੇ ਸਾਡੇ ਜਿਹੜੇ ਆਵਾਮ ਹੈ ਇਹਨਾਂ ਨੇ ਕੋਈ ਇਹ ਸੋਚ ਸਮਝ ਕੇ ਜਿਹੜਾ ਨਹੀਂ ਬੰਦੇ ਲਿਆਉਣ ਜਿਹੜੇ ਇਹਨਾਂ ਦੀ ਹਮਾਇਤ ਕਰਦੇ ਨੇ ਜਾਂ ਇਹਨਾਂ ਕੋਲ ਰਹਿੰਦੇ ਨੇ ਹਰ ਵਕਤ ਇਹਨਾਂ ਦੀ ਗਮੀ ਸ਼ਾਦੀ ਵਿੱਚ ਸ਼ਰੀਕ ਹੁੰਦੇ ਨੇ, ਉਹਨਾਂ ਨੇ ਸਪੋਰਟ ਕਰਨ ਅਤੇ ਦੂਜਿਆਂ ਜਿਹੜੇ ਅਨੁਸਰਬਾਦ ਨੇ ਇਹਨਾਂ ਤੋਂ ਬਚਣ। ਚਲੋ ਜਨਾਬ ਮੁਮਤਾਜ਼ ਤਾਰੜ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਸਾਨੂੰ ਖਸੂਸੀ ਟਾਈਮ ਦਿੱਤਾ, ਤੁਹਾਡੀ ਸ਼ਫਕਤ ਹੈ। ਮੈਂ ਜ਼ਾਤੀ ਤੌਰ 'ਤੇ ਨਾਜ਼ਰੀਨ ਦੱਸਾਂ ਕਿ ਮੁਮਤਾਜ਼ ਤਾਰੜ ਸਾਹਿਬ ਮੇਰੇ ਵੱਡੇ ਭਾਈ ਨੇ, ਬਹੁਤ ਅੱਛੇ ਇਨਸਾਨ ਨੇ। ਮੈਂ ਜਿਹੜਾ ਹੈ ਉਹ ਇਹਨਾਂ ਦੀ ਜਿੰਨੀ ਤਾਰੀਫ ਕਰਾਂ ਕੰਮ ਹੈ, ਮੇਰਾ ਨਾਲ ਖਸੂਸੀ ਸ਼ਫਕਤ ਕਰਦੇ ਨੇ, 72 ਨਿਊਜ਼ ਨਾਲ ਖਸੂਸੀ ਤਾਵਨ ਕਰਦੇ ਨੇ, ਬੜਾ ਪਿਆਰ ਕਰਦੇ ਨੇ। ਇਨਸ਼ਾਅੱਲਾ ਮੈਂ ਕੋਸ਼ਿਸ਼ ਕਰਾਂਗਾ ਕਿ ਜਨਾਬ ਗਾਹੇ ਬਗਾਏ ਮੁਮਤਾਜ਼ ਭਾਈ ਨੂੰ ਜ਼ਹਿਮਤ ਦਿੰਦੇ ਰਹੀਏ ਔਰ ਅਸੀਂ ਆਪਣੇ ਪ੍ਰੋਗਰਾਮਾਂ 'ਚ ਸ਼ਾਮਿਲ ਕਰਦੇ ਰਹੀਏ, ਕਿਉਂਕਿ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਗੁਜ਼ਿਸ਼ਤਾ 3 ਮਹੀਨੇ ਤੋਂ ਅਸੀਂ ਕਰ ਰਹੇ ਹਾਂ ਪਾਕਿਸਤਾਨ ਓਵਰਸੀਜ਼ ਏ ਟਰੱਸਟ ਦੇ ਤਾਵਨ ਨਾਲ, ਪਾਕਿਸਤਾਨ ਪਬਲਿਕ ਏ ਟਰੱਸਟ ਦੇ ਤਾਵਨ ਨਾਲ, ਜਿਹੜੀ ਮੰਡੀ ਬਹਾਉਦੀਨ ਦੀ ਫਲਾਈ ਤਨਜ਼ੀਮਾਂ ਨੇ ਉਹਨਾਂ ਤਮਾਮ ਤਨਜ਼ੀਮਾਂ ਦੇ ਨਾਲ ਅਸੀਂ ਰੋਜ਼ਾਨਾ ਦੀ ਬੁਨਿਆਦ 'ਤੇ ਪ੍ਰੋਗਰਾਮ ਕਰਨਾ। ਲੇਕਿਨ ਅੱਜ ਮੈਂ ਚਾਹਿਆ ਕਿ ਮੇਰਾ ਦਿਲ ਕੀਤਾ ਕਿ ਮੈਂ ਇਸ ਤਨਜ਼ੀਮ ਲੈਦਰ ਵੈਲਫੇਅਰ ਦੇ ਰੂਹੇ ਰਵਾਂ ਮੁਮਤਾਜ਼ ਅਹਿਮਦ ਤਾਰੜ ਸਾਹਿਬ ਦਾ ਐਕਸਕਲੂਸਿਵ ਇੰਟਰਵਿਊ ਕਰਾਂ ਔਰ ਤੁਹਾਡੇ ਤੱਕ ਇਹਨਾਂ ਦੀ ਸਟਰਗਲ ਪਹੁੰਚਾਵਾਂ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੇ ਜਿਹੜੇ ਗਾਉਣ ਤੋਂ ਮਿਹਨਤ ਕੀਤੀ, ਬਾਹਰ ਗਏ ਔਰ ਕੁੱਤੇ 24 ਸਾਲ ਤੋਂ ਬਾਹਰ ਨੇ ਅਲਹਮਦੁਲਿਲਾ ਕਿ ਬੜਾ ਜਿਹੜਾ ਹੈ ਉਹ ਇੱਜ਼ਤ ਵੀ ਕਮਾਈ ਹੈ, ਅੱਲਾ ਦੀ ਜ਼ਾਤ ਨੇ ਇਹਨਾਂ ਨੂੰ ਪੈਸਾ ਵੀ ਦਿੱਤਾ ਹੈ ਔਰ ਡਾਊਨ ਟੂ ਅਰਥ ਨੇ ਪੈਸਾ ਆਉਣ ਦੀ ਵਜ੍ਹਾ ਤੋਂ ਇਹਨਾਂ ਦੇ ਅੰਦਰ ਜਿਹੜਾ ਹੈ ਉਹ ਬਦਲਾਅ ਨਹੀਂ ਆਇਆ। ਮੌਲਾ ਅਲੀ ਅਲੈਹਿ ਸਲਾਮ ਦਾ ਕੌਲ ਹੈ ਕਿ ਇਨਸਾਨ ਦੇ ਕੋਲ ਦੌਲਤ, ਸ਼ੋਹਰਤ ਔਰ ਪੈਸਾ ਆ ਜਾਏ ਤਾਂ ਇਨਸਾਨ ਬਦਲਦਾ ਨਹੀਂ ਹੈ, ਬੇਨਕਾਬ ਹੋ ਜਾਂਦਾ ਹੈ। ਇਹ ਉਹਨਾਂ ਦੇ ਬਿਲਕੁਲ ਉਲਟ ਨੇ ਔਰ ਇਹਨਾਂ ਨੇ ਅੱਲਾ ਨੇ ਇਹਨਾਂ ਨੂੰ ਇੱਜ਼ਤ ਵੀ ਦਿੱਤੀ, ਇਹਨਾਂ ਨੂੰ ਪੈਸਾ ਵੀ ਦਿੱਤਾ, ਲੇਕਿਨ ਉਸ ਦੇ ਬਾਵਜੂਦ ਵੀ ਉਹੀ ਮੁਮਤਾਜ਼ ਅਹਿਮਦ ਤਾਰੜ ਹੈ ਕਿ ਜਿਹੜਾ ਬਚਪਨ 'ਚ ਸੀ ਜਵਾਨੀ ਸੀ ਡਾਊਨ ਟੂ ਅਰਥ ਸੀ ਸ਼ਰੀਫ ਸੀ ਔਰ ਅੱਜ ਵੀ ਜਿਹੜਾ ਹੈ ਉਹ ਪੈਸੇ ਹੋਣ ਦੇ ਬਾਵਜੂਦ ਇਸੀ ਤਰ੍ਹਾਂ ਲੋਕਾਂ ਦੇ ਨਾਲ ਪਿਆਰ ਕਰਦਾ ਹੈ ਔਰ ਇਸੀ ਤਰ੍ਹਾਂ ਲੋਕਾਂ ਦੀ ਇੱਜ਼ਤ ਕਰਦਾ ਹੈ। ਅਸਾ ਜਾਫਰ ਨੂੰ ਇਜਾਜ਼ਤ ਦਿਓ, ਕੱਲ੍ਹ ਇਨਸ਼ਾਅੱਲਾ ਤੁਹਾਡੀ ਖਿਦਮਤ 'ਚ ਦੁਬਾਰਾ ਹਾਜ਼ਰ ਹੋਵਾਂਗੇ। ਅੱਲਾ ਹਾਫਿਜ਼।